मतलब चीनी मंग मंग के भी लोगों के घरों चाह पीती मेरा भरा ये मैनू वो रब जानता भी सौन भी मेरा भरा जगह है नहीं साढ़े मतलब पैसे तो कहते भी पहले तेन पता भांडे भूडे मांजन लग गए थे अपने चमकौर साहब तो लोग मेरे फोटो खिचाऊ मैं ना उत्थे मेरे अखा च पानी आ गया मैं सोचा मैं यार भी है ना भी मेरे नाल फोटो का रीजन की मैं तो यार पिंडा च लोहा इकट्ठा करदा मरूड़िया तो गत्ता चकदा अल्टो मेरा भरा एक सरदार जहा लै गया मेरे अंबरसर तो मैं बाई का पैर माड़ा हैंडीकैप्ट से मैं भी मैं थोड़े तो गड्डी लैनी मैं तुम फिर इदा मेरा भरा मैं तुम आप भी कहना बाबे की कृपा साढ़े कहते गड्डिया बहुत खड़िया ने जे कहना तू गड्डी नाल ही कहना मैं तेरे पिंड खड़ा के बाहर कहना आप अग ला दें कहना कोई गल नहीं बस तेन गड्डी देना है कहना सत श्री अकाल जी सारिआं नूं मैं थोड़ा अपना जस्सा बरमालीपुर साडा पंजाब कनेडा टीवी उम्मीद करदा वी तुसीं सारे ठीक ठाक होवोंगे। अज असीं पहुंचे हां खन्ने दे बिल्कुल बुक्कल दे विच वसिआ होइआ पिंड माणक माजरा। माणक माजरे दी पिंड दीआं गलीआं दे विचों खेड खेड के वड्डा होइआ सुखा बौंसर बहुत बड़ा नाम आ दुनिया ते। अज उहदे पिंड पहुंचे हां उहदे कोल चलांगे ते उहदे नाल गल्लबात जिहड़ी करांगे उन्होंने जिंदगी दे बारे कित्थों उन्होंने स्टार्ट करी जिंदगी दा सफ़र ते कित्थे तक अज्ज पहुँच गए ने सोशल मीडिया ते भी पूरे जिहड़े दुनिया दे विच चर्चे ने सुखे बौंसर दे आओ तुहानूं लै चलदे आ अज्ज तुहानूं बुलाउंदे आ सुखे बौंसर दे नाल। हाँ जी अज असी पहुँच गए हाँ पिंड माणक माजरा सुखे बौंसर के घर वो जिहड़ियां कुछ आप गल्लां जरूर करांगे बाई साढ़े नाल बैठा तो सब तो पहला बाई जी सत श्री अकाल। हाँ जी वीरे सत श्री अकाल मेरा भरा पहुँचो तुसीं परमात्मा खुश रखे जी। तुहाडा नाम सुखदेव सिंह सुखा ते तुहाडे नाल बौंसर किदां लग्गिया फिर? ये वीरे बस बड़ा बौंसर जदों वीरे मेरा वीर मेहनत मार के माड़ा मोटा ना कबड्डी नाल जुड़े हाँ तो उदो परमात्मा की जो कृपा हुई भी उदो मतलब लोगों प्यार बनया सुखा बौंसर का ना पहला जो स्कूल टाइम से सुखदेव सिंह उदा सुखा सीगा जो मतलब बौंसर बनया कबड्डी करके माँ खेड कबड्डी ने कृपा करी वीरे जानी फिर सुखा बौंसर लोगों के दिलों के वधिया प्यार मुहब्बत बन गया जी। घर के हालात सुखे किदां दे सीगे अपने पहले टाइम च? बस वीरे मेरा भरा वो तो वीरे पुछना मेरा वीर है ना घर के हालात ब्रदर तुम्हें पता आप मेरा वीर जो मैं वीरे पढ़ता सीगा छे महीने तुम्हें पता उदो वीरे कि बंद सुरत होंगी है उदो मेरा भरा जानी इन्ना मैंने पता वीरे भी मतलब चीनी मंग मंग के भी लोगों के घरों चाह पीती मेरा भरा ये मैं वो रब जानता भी सौन भी मेरा भरा जगह है नहीं घरे साढ़े मतलब ना भी ऐ जो मतलब मीह पैंता सी ना तो मैं ऐ सोते मैं कितने सोवा मतलब मंजा रखा मैं जगह लभनी पैंती है ना भी मैं कितने सोवा यार है ना तो मतलब वो दिन देख के ना सला कई बार दिल दिल रो पाता मैंने लोग बड़े कहते हैं कहना भीरे तेरा एडा नाम है तू कहना पूरा भी हंकार नहीं करता मगा जिन्होंने चीनी चाह मंग के पीती हो ना चाह चीनी वास्ते पिंड घर चो मगा वो बंदा अपना किमें भुल जाए तुम मगा अज सुखे मिट्टी चो कढ के मगा सोने जड़ता मखा यार तुम तो वीरे मेरे लिए रब हो मेरा भरा थोनू मगा मैं किमें भुल जावा मैंने बड़े लोग वीरे कहते हैं तू वीरे रिप्लाई मोड़दा हरेक ना गल जफ्फी पा के मिलदा वो मगा वीरे यार भरा मैं रूड़िया तो गत्ता चकता सी यार मगा तुम मगा मैनू बॉलीवुड तक लै गए यार मगा मैं तुम तो मेरे लिए रब हो मगा किन्ने क पैसे कमा लेंदे सीगे मेहनत करके पहला तुसीं दस्सिया भी हालात घर दे बड़े नाजुक सीगे? बस वीरे मेरा भरा यार वीरे पैसे तो कहते वीरे पहले तो तुम पता भांडे भूडे मांजन लग गए तो उत्थे अपने चमकौर साहब उत्थे दाणा मंडी जी वीरे दाणा मंडी जी होंगी अपने है ना उत्थे मच्छर के भांडे भूडे मांजता सी वीरे यार पता नहीं 400-500 मिलता सी महीने का तुम्हें पता ही जे पहला हालात जिवें सीगे उहदा वी की वीरे यार बनता सी पता ही लगता सी मिलदे कि नहीं मिलदे एवें बात तुम्हें पता खाधी पीती जांदी सी माड़े मोटे लै गए बस वीरे फिर उत्थों मेरा भरा मैं भज भुज के आ गया जो मच्छर लड़ता सी ना मेरे क्यों छोटा सीगा मैं है ना रोंदा सीगा मैं
ਤੇ ਬਾ ਵੀਰੇ ਘਰੇ ਆ ਗਏ ਵੀਰੇ, ਫਿਰ ਘਰੇ ਆ ਗਿਆ ਮੈਂ। ਬਾ ਵੀਰੇ ਮੇਰਾ ਇੱਕ ਛੋਟਾ ਭਾਈ ਸੀਗਾ, ਅਸੀਂ ਫਿਰ ਮੱਛਰਦਾਨੀ ਬਚਣ ਲੱਗ ਗਏ ਪਿੰਡਾਂ 'ਚ, ਤਾਂ ਸਾਰੇ ਪਿੰਡਾਂ 'ਚ ਘੁੰਮ ਕੇ ਰੇੜੇ 'ਤੇ ਮੱਛਰਦਾਨੀ ਆ। ਉਹ ਜਿਹੜਾ ਮੇਰਾ ਭਰਾ ਰੋਂਦਾ ਸੀ, ਕਹਿੰਦਾ ਯਾਰ, ਕਹਿੰਦਾ ਮੈਨੂੰ ਧੁੱਪ 'ਚ, ਕਹਿੰਦਾ ਮੈਨੂੰ ਮੇਰੇ ਤੋਂ ਰਿਕਸ਼ੇ 'ਚ ਬਹਿ ਨਹੀਂ ਹੁੰਦਾ, ਕਹਿੰਦਾ ਮਗਰ ਉੱਦਾਂ ਵੀਰੇ ਚਲੋ ਉਹ 'ਚ 50, 100, 50, 40, 50 ਵੱਜ ਜਾਂਦੇ ਸੀਗੇ ਮੱਛਰ ਹੈ ਨਾ, ਵੇਚ ਕੇ 2-4 ਪੀਸ। ਅਤੇ ਫਿਰ ਉਹ ਵੀ ਨਹੀਂ, ਤੁਹਾਨੂੰ ਪਤਾ ਕਹਾਣੀ ਲੋਡ ਨਹੀਂ ਆਉਂਦੀ ਸੀ, ਮਤਲਬ ਕਿੱਥੇ ਵੀ ਘਰ ਦੇ ਹਾਲਾਤ ਨੂੰ ਜਮ੍ਹਾਂ ਹੀ ਮਤਲਬ ਇੱਦਾਂ ਸੀਗੇ, ਬਸ ਵੀ ਸੌਣ ਨੂੰ ਜਗ੍ਹਾ ਨਹੀਂ ਸੀਗੀ। ਮਤਲਬ ਵੀ ਚਾਹ ਜਦੋਂ ਪੀਂਦੇ ਸੀ ਨਾ ਅਸੀਂ, ਗਵਾਂਢੀਆਂ ਤੋਂ ਮਤਲਬ ਚੀਨੀ ਚੂਨੀ ਮੰਗ ਕੇ ਲੈ ਕੇ ਆਉਂਦੇ ਸੀ, ਸਾਨੂੰ ਚਾਹ ਅਸੀਂ ਪੀਣੀ ਹੈ, ਮਤਲਬ ਇੱਦਾਂ ਮੇਰਾ ਭਰਾ। ਪਰ ਪਤਾ ਨਹੀਂ ਸੀ ਵੀਰੇ ਪਰਮਾਤਮਾ ਨੇ ਸੁੱਖਾ ਕਿੱਥੇ ਤੱਕ ਪੜਿਆ। ਸੁੱਖਾ ਵੀਰੇ 6ਵੀਂ ਤੱਕ ਮੇਰਾ ਭਰਾ, ਬਸ ਵੀਰੇ 6ਵੀਂ ਤੱਕ ਮੇਰੇ ਕੋਲ ਵੀਰੇ ਉਹ ਪਿਆ ਸਰਟੀਫਿਕੇਟ, ਬਸ 6 ਤੋਂ ਵੀਰੇ ਮੈਂ ਹਟ ਗਿਆ ਸੀ ਮੇਰਾ ਭਰਾ। ਉਸ ਤੋਂ ਬਾਅਦ ਦਿਲ ਨਹੀਂ ਕਰਿਆ ਪੜ੍ਹਨ ਨੂੰ ਜਾਂ ਕੁਝ ਪਰਿਵਾਰ ਦੇ ਹਾਲਾਤ ਇੱਦਾਂ ਸੀਗੇ ਵੀ ਨਹੀਂ ਮੈਂ ਅੱਗੇ ਪੜ੍ਹ ਸਕਦਾ ਸੀ? ਨਹੀਂ ਵੀਰੇ, ਪੜ੍ਹਨ ਤੋਂ ਮੇਰਾ ਭਰਾ ਬਣ ਕੇ ਆਇਆ, ਹੁਣ ਤੈਨੂੰ ਪਤਾ ਹੁੰਦਾ ਸੀ ਵੀਰੇ। ਪਰ ਵੀਰੇ ਯਾਰ ਘਰ ਨੂੰ ਦੇਖ ਕੇ ਤਾਂ ਪੜ੍ਹਾਈ ਕਿੱਥੇ ਪੜ੍ਹਾਈ ਆ ਵੀ ਪੜ੍ਹਾਂਗੇ ਤੋਂ ਜਦੋਂ ਘਰ ਦੇ ਵਿੱਚ ਚੀਨੀ ਵੱਧ ਪੈਸੇ ਨੇਗੇ, ਮਤਲਬ ਕਿੱਥੋਂ ਪੜ੍ਹ ਲਾਂਗੇ ਆਪਾਂ? ਮਤਲਬ ਆਹ ਦੇਖੋ, ਜਦੋਂ ਆਪਾਂ ਲੋਕਾਂ ਕੋਲ ਆਪਾਂ ਚੀਨੀ ਮੰਗ ਕੇ ਚਾਹ ਪੀ ਰਹੇ ਹਾਂ ਘਰੇ, ਸੌਣ ਨੂੰ ਅੰਦਰ ਜਗ੍ਹਾ ਨਹੀਂ, ਫਿਰ ਆਪਾਂ ਪੜ੍ਹ ਕਿੱਥੋਂ ਲਾਵਾਂਗੇ? ਆਪਣੇ ਕੋਲ ਤਾਂ ਤੈਨੂੰ ਪਤਾ ਪਾਟਿਆ ਦਾ ਬੈਗ ਸੀਗਾ ਮੇਰੇ ਕੋਲ, ਨਾ ਮੇਰੇ ਕੋਲ ਚੱਪਲਾਂ, ਨਾ ਵੜਦੀ ਸਾਰੀ ਮੇਰੀ, ਕਿੱਥੋਂ ਪਾਟੀ? ਮਤਲਬ ਆਹ ਗੱਲ ਆ ਵੀ ਵੀਰੇ, ਮੇਰਾ ਭਰਾ ਬਣ ਕੇ ਵੀ ਸੋਚਿਆ ਨਹੀਂ ਸੀ ਵੀ ਬਾਬਾ ਜੀ ਨੇ ਇੰਨੀ ਕਿਰਪਾ ਕਰ ਦੇਣੀ ਆ ਵੀ। ਮਤਲਬ ਸਾਡੇ ਰਿਸ਼ਤੇਦਾਰ ਵੀਰੇ ਯਾਰ, ਸਾਡੇ ਰਿਸ਼ਤੇਦਾਰ ਕਹਿੰਦੇ ਸੀ, ਮਤਲਬ ਮੇਰੀ ਇੱਕ ਵਾਰੀ ਮੇਰੀ ਭੈਣ ਨੂੰ ਕਿਹਾ, ਕਹਿੰਦਾ ਇਹਦੇ ਕੱਪੜੇ ਪੁਰਾਣੇ ਪੈ ਨੇ, ਕਹਿੰਦਾ ਇਹਨੂੰ ਆਪਣੇ ਨਾਲ ਬਣਾ ਲਾ, ਕਹਿੰਦਾ ਵਿਆਹ ਦੇ ਵਿੱਚ ਨਾਲ ਨਾ ਕਰੋ। ਮੈਨੂੰ ਉਹ ਵੀ ਦਿਨ ਯਾਦ ਆ ਵੀਰੇ ਯਾਰ, ਮੈਨੂੰ ਨਾ ਮੇਰਾ ਭਰਾ ਬਣ ਕੇ, ਮੇਰੇ ਖਾਸ ਨੇ, ਉਹਨਾਂ ਦਾ ਨਾਮ ਨਹੀਂ ਮੈਂ ਲੈਣਾ, ਮੇਰੇ ਆਪਣੇ ਰਿਸ਼ਤੇਦਾਰ ਨੇ ਜਿਵੇਂ ਮੇਰੇ ਸਾਕੇ ਕਹਿ ਦਈਏ, ਉਹਨਾਂ ਨੇ ਵੀ ਕਿਹਾ, ਕਹਿੰਦਾ ਇਹਨਾਂ ਨੂੰ ਆਪਣੇ ਕੋਲ ਨਾ ਕਰੋ, ਕਹਿੰਦਾ ਇਹਦੇ ਕੱਪੜੇ ਕਹਿੰਦਾ ਪੁਰਾਣੇ ਪਾਏ ਹੋਏ ਨੇ, ਕਹਿੰਦਾ ਅੱਜ ਦੇ ਲਓ ਵੀਰੇ ਯਾਰ ਪਰਮਾਤਮਾ ਦੀ ਕਿਰਪਾ ਵੀਰੇ, ਅੱਜ ਉਹ ਵੀ ਰਿਸ਼ਤੇਦਾਰ ਕਹਿੰਦੇ ਨੇ ਸੁੱਖਾ ਸੁੱਖਾ ਸੁੱਖੇ ਦਾ ਪਰਿਵਾਰ ਸਾਡੇ ਕਦੇ ਘਰੇ ਆਵੇ ਯਾਰ ਦੇ। ਨਹੀਂ ਸੁੱਖੇ ਦੇ ਦੋਸਤ ਇੰਨੇ ਪੜ੍ਹੇ ਲਿਖੇ ਨੇ, ਮੰਨ ਲਓ ਜਿਵੇਂ ਤੁਸੀਂ ਇੰਨੇ ਵਧੀਆ ਬੰਦਿਆਂ 'ਚ ਵਿਚਰਦੇ ਹੋ ਜਾਂਦੇ ਹੋ, ਤੁਹਾਨੂੰ ਕਿਤੇ ਨਾ ਕਿਤੇ ਹੁਣ ਮਨ ਦੇ ਵਿੱਚ ਇੱਦਾਂ ਪਛਤਾਵਾ ਆਉਂਦਾ ਵੀ ਯਾਰ ਸੁੱਖਾ ਵੀ ਜੇ ਕਿਤੇ ਪੜ੍ਹ ਜਾਂਦਾ ਤਾਂ ਅੱਜ ਨਹੀਂ ਪਤਾ ਨਹੀਂ ਕਿਹੜੇ ਇਦੋਂ ਜ਼ਿਆਦਾ ਵੱਡੇ ਮੁਕਾਮ 'ਤੇ ਸ਼ਾਇਦ ਪਹੁੰਚ ਸਕਦਾ ਸੀ ਵੀਰੇ। ਮੇਰਾ ਭਰਾ ਬਣ ਕੇ ਸ਼ਾਇਦ ਮੈਨੂੰ ਲੱਗਦਾ ਨਹੀਂ ਵੀ ਪੜ੍ਹ ਜਾਂਦਾ, ਮੈਨੂੰ ਆਹ ਪਿਆਰ ਮਿਲਦਾ ਵੀਰੇ ਯਾਰ ਮੇਰਾ ਭਰਾ। ਮੈਂ ਕਹਿੰਦਾ ਬਾਬਾ ਜੀ ਜਿਹੜਾ ਤੂੰ ਮੈਨੂੰ ਪਿਆਰ ਦਵਾਤਾ ਨਾ ਵੀਰੇ, ਇੰਨਾ ਕੁ ਲੋਕ ਪਿਆਰ ਕਰਦੇ ਨੇ ਬਾਈ ਜੀ, ਇੰਨਾ ਕੁ ਪਿਆਰ ਕਰਦੇ ਨੇ। ਮੈਂ ਤਾਂ ਕਹਿੰਦਾ ਪਰਮਾਤਮਾ ਇਹੋ ਜਿਹਾ ਜਨਮ ਲੈ ਕੇ ਤਾਂ ਸ਼ਾਇਦ ਕੋਈ ਕਰਮ ਵਾਲੇ ਵੀਰ ਲਈ ਆਉਂਦਾ ਵੀ ਮੈਨੂੰ ਜਿੰਨਾ ਮੈਂ ਸੰਘਰਸ਼ ਦੇਖਿਆ, ਜਿੰਨੀ ਮੈਂ ਮਿਹਨਤ ਕਰੀ ਆ, ਜਿੰਨਾ ਮੈਂ ਰੋਇਆ ਕਰ ਲਾਇਆ ਵੀਰੇ, ਮੇਰਾ ਭਰਾ ਦੁੱਗਣਾ ਲੋਕਾਂ ਦਾ ਪਿਆਰ ਮਿਲਿਆ ਬਾਈ ਜੀ, ਇੰਨਾ ਕੁ ਲੋਕ ਇੱਜ਼ਤ ਮਾਣ ਕਰਦੇ ਨੇ। ਮੈਂ ਕਹਿੰਦਾ ਮੇਰਾ ਭਰਾ ਵੀ ਮੈਂ ਰਾਤ ਨੂੰ ਜਦੋਂ ਸੌਣਾ ਸੋਚਦਾ ਵੀ ਪਰਮਾਤਮਾ ਲੋਕਾਂ ਨੇ ਕਿੱਥੇ ਪਹੁੰਚਾ ਦਿੱਤਾ ਵੀ ਮੈਨੂੰ ਫੌਜੀ ਵੀ ਜਦੋਂ ਲੰਘਦੇ ਨਾ, ਮੈਂ ਜਦੋਂ ਉੱਧਰ ਗੰਗਾ ਨਗਰ ਨੂੰ ਫੌਜੀ ਵੀ ਇਸ਼ਾਰੇ ਮਾਰ ਰਹੇ ਹਾਂ ਸੁੱਖਾ ਬੰਸਰ ਖੜਾ ਰੋਡ ਦੇ, ਜਦੋਂ ਲੋਕ ਮੇਰੇ ਨਾਲ ਫੋਟੋਆਂ ਚਾਹ ਰਹੇ ਸੀਗੇ, ਮੈਂ ਕਿਹਾ ਮਾਲਕਾ ਮੈਂ ਤਾਂ ਰੂੜੀਆਂ 'ਤੇ ਗੱਤਾ ਚੱਕਦਾ ਸੀ, ਅੱਜ ਤਾਂ ਮੈਂ ਕਿਹਾ ਫੌਜੀ ਵੀ ਐਂ ਕਰਦੇ ਨੇ ਵੀ ਸੁੱਖਾ ਬੰਸ ਸਾਡੇ ਪੰਜਾਬ ਦੀ ਸ਼ਾਨ ਆ ਮੇਰਾ ਭਰਾ, ਇੰਨਾ ਕੁ ਪਿਆਰ ਵੀਰੇ। ਮੈਂ ਕਹਿੰਦਾ ਪਰਮਾਤਮਾ ਸਾਰੇ ਜਿੰਨੇ ਵੀ ਭਰਾ ਬੈਠੇ ਨੇ ਐਨਆਰਆਈ ਬਾਹਰ ਪੰਜਾਬ 'ਚ ਜਿਉਂਦੇ ਰਹਿਣ ਯਾਰ। ਅੱਛਾ ਸੁੱਖੇ ਸਰੀਰ ਨੂੰ ਬਹੁਤ ਸੋਹਣਾ ਸਰੀਰ ਤੁਹਾਡਾ ਬਣਾਇਆ ਤੁਹਾਡੇ 'ਤੇ ਕਿਰਪਾ ਬਾਬੇ ਨਾਨਕ ਦੀ, ਵੀ ਕਿੰਨਾ ਟਾਈਮ ਤੁਸੀਂ ਆਪਣੇ ਸਰੀਰ ਨੂੰ ਦਿੰਦੇ ਹੋ ਜਿੰਮ ਦੇ ਵਿੱਚ, ਕਿਹੜੀ ਜਿੰਮ ਦੇ ਵਿੱਚ ਲੱਗੇ ਹੋ, ਕੀ ਤੁਸੀਂ ਖੁਰਾਕ ਲੈਂਦੇ ਹੋ, 2 ਟਾਈਮ ਹਾਰਡ ਵਰਕ ਕਰਦੇ ਹੋ, ਇਹਦੇ ਬਾਰੇ ਵੀ ਸਾਨੂੰ ਕੁਝ ਦੱਸਿਆ ਜਾਵੇ। ਬਸ ਵੀਰੇ ਮੇਰਾ ਭਰਾ ਬਣ ਕੇ ਵੀਰੇ, ਮੈਂ 1 ਟਾਈਮ ਹੀ ਹਾਰਡ ਵਰਕ ਕਰਦਾ ਵੀਰੇ, ਮਤਲਬ 4 ਤੋਂ ਲੈ ਕੇ 6:30 ਵਜੇ ਤੱਕ, ਜਾਣੀ 2 ਘੰਟੇ ਮੈਂ ਪੂਰਾ ਜਿੰਮ ਦੇ ਵਿੱਚ ਵੀਰੇ ਪੂਰਾ ਫੁੱਲ ਜ਼ੋਰ ਮਾਰਨਾ ਨਾ ਮੇਰਾ ਭਰਾ। ਅਤੇ ਬਾਕੀ ਜਿੰਮ ਆ ਜੀ ਵੀਰੇ ਆਪਣੇ ਬਸ ਪਿੰਡ ਦੇ ਵਿੱਚ ਵੀਰੇ, ਮਤਲਬ ਹੈ ਨਾ ਮੇਰਾ ਭਰਾ, ਆਪਾਂ ਵੀਰੇ ਤੈਨੂੰ ਪਤਾ ਵੀਰੇ ਯਾਰ, ਦੇਖ ਆਪਾਂ ਨੂੰ ਕੋਈ ਸ਼ੌਂਕ ਨਹੀਂ ਬੜੀ ਜਿੰਮਾਂ ਦਾ ਨਾ, ਅਤੇ ਜੇ ਮੈਂ ਜਾਂਦਾ ਵੀ ਸ਼ਹਿਰ 'ਚ ਨਾ, ਸ਼ਹਿਰ 'ਚ ਫਿਰ ਫੋਟੋ ਵਾਲੇ ਵੀਰੇ ਇੱਦਾਂ ਕਹੀ ਜਾਂਦੇ ਨੇ, ਫਿਰ ਜਿੰਮ ਲਾਉਣ ਦਾ ਫਿਰ ਗੱਲ ਨਹੀਂ ਬਣਦੀ ਮੈਂ ਭਰਾ ਨਾ, ਕਿਉਂਕਿ ਵਧੀਆ ਵੀਰੇ ਇੱਕ ਨਾ ਤੈਨੂੰ ਪਤਾ ਵੀਰੇ ਮਾਹੌਲ ਖਰਾਬ ਹੈ ਆਪਣੇ ਪੰਜਾਬ ਦਾ ਨਾ, ਤੁਹਾਨੂੰ ਪਤਾ ਹੀ ਹੈ ਜੀ, ਪਿੰਡ 'ਚ ਜਿੰਮ ਲਾਈ ਤਾਂ ਵਧੀਆ, 6 ਵਜੇ ਆਪਣੇ ਕੀ ਖੁਰਾਕ ਲੈਂਦੇ ਹੋ ਜਿੰਮ ਤੋਂ ਆ ਕੇ? ਖੁਰਾਕ ਵੀਰੇ ਬਸ ਜਿੰਮ ਤੋਂ ਆ ਕੇ ਮੇਰਾ ਭਰਾ, ਬਸ ਜੂਸ ਜਾਂ ਸਪੀ ਦਾ ਪਹਿਲਾਂ ਵੀਰੇ, ਫਿਰ ਕੇਲਿਆਂ ਦਾ ਸ਼ੇਕ ਸ਼ੂਕ, ਕੇਲਿਆਂ 'ਚ ਪ੍ਰੋਟੀਨ ਪਾ ਕੇ ਜੀ ਹੈ ਨਾ, ਵਧੀਆ ਦੁੱਧ ਲੈ ਕੇ, ਫਿਰ ਉਸ ਤੋਂ ਬਾਅਦ ਵੀਰੇ ਆਂਡੇ ਉਂਡੇ ਖਾਈਦੇ ਨੇ, ਫਿਰ ਉਸ ਤੋਂ ਬਾਅਦ ਚਿਕਨ, ਫਿਰ ਰਾਤ ਨੂੰ ਰੋਟੀ ਜਿਹੜੀ ਖਾ ਕੇ ਦੁੱਧ ਪੀ ਕੇ ਸੋ ਜਾਂਦੇ। ਇਹਦਾ ਖਰਚਾ ਖੁਰਾਕ ਦਾ ਫਿਰ ਕਿਵੇਂ ਕਵਰ ਕਰਦੇ ਹੋ? ਇੰਨਾ ਕਿਉਂਕਿ ਦੱਸਦੇ ਵੀ ਚਿਕਨ ਵੀ ਲਿਆ ਜਾਂਦਾ, ਐੱਗ ਵੀ ਲਏ ਜਾਂਦੇ ਨੇ, ਅਤੇ 2 ਟਾਈਮ ਤੁਸੀਂ ਜਿੰਮ ਨੂੰ ਵੀ ਟਾਈਮ ਦਿੰਦੇ ਹੋ, ਆਪਣੇ ਸਰੀਰ ਨੂੰ ਟਾਈਮ ਦਿੰਦੇ ਹੋ? ਜਦੋਂ ਵੀਰੇ ਮੈਂ ਖਰਚੇ ਦੀ ਗੱਲ ਕਰੀ ਮੇਰਾ ਭਾਈ, ਜਦੋਂ ਮੈਂ ਸਾਈਕਲ 'ਤੇ ਕਬਾੜ ਦਾ ਕੰਮ ਕਰਦੇ ਪਿੰਡਾਂ 'ਚ ਹੈ ਨਾ, ਕਿਉਂਕਿ ਵੀਰੇ ਦੇਖ ਮੇਰਾ ਭਰਾ ਮੇਰੇ ਘਰ ਦੇ ਮੈਨੂੰ ਕਹਿੰਦੇ ਸੀ ਵੀ ਮਤਲਬ ਜਿੰਮ ਜਦੋਂ ਲੱਗਿਆ ਵੀਰੇ, ਮੈਂ ਜਦੋਂ ਮੈਨੂੰ ਕਬਾੜ 'ਚੋਂ ਵੀਰੇ 100 ਬਚਿਆ ਨਾ, ਮੈਂ 50 ਦੇ ਕੇ ਵੀਰੇ 50 ਰੁਪਏ ਦੇਣਾ, ਮੈਂ 10 ਰੁਪਏ ਦੇ, ਜਿਵੇਂ ਪਹਿਲਾਂ ਆਂਡੇ 4 ਆਉਂਦੇ ਸੀਗੇ ਹੈ ਨਾ, ਮਤਲਬ ਇੱਦਾਂ ਵੀਰੇ 10 ਰੁਪਏ ਦੇ ਕੇਲੇ ਮੇਰਾ ਭਰਾ। ਮੈਂ ਵੀਰੇ ਦੁੱਧ ਆਪਣਾ ਚਲੋ ਘਰ ਦਾ ਸੀ ਮਾੜਾ ਮੋਟਾ, ਮੈਂ ਐਸ ਲੈ ਲਈ ਸੀ ਮੇਰੇ ਡੈਡੀ ਨੇ ਨਾ, ਵੀ ਮੇਰਾ ਵੀਰ ਮੈਂ ਇਹਦੇ ਨਾਲ ਹੈਂਡਲ ਕਰਦਾ ਸੀਗਾ ਮੇਰਾ ਭਰਾ। ਮੈਨੂੰ ਨਾ ਕਈ ਵਾਰੀ ਵੀਰੇ ਯਾਰ, ਕਈ ਵਾਰੀ ਮੇਰੇ ਕੋਲ ਪੈਸੇ ਨਹੀਂ ਹੁੰਦੇ ਤਾਂ ਮੈਨੂੰ ਵੀਰੇ ਬਈਏ ਵੀ ਵੀਰੇ ਕੇਲੇ ਵਾਲੇ ਵਿਚਾਰੇ ਕਹਿੰਦੇ,
ਤੇ ਕਈ ਵਾਰੀ ਭਈਏ ਵੀਰੇ ਉਧਾਰ ਕਰ ਲੈਂਦੇ ਵੀ ਜਿਵੇਂ 10 ਰੁਪਏ ਦੇ, ਪਰ 10 ਰੁਪਏ ਦੇ ਕੇਲੇ ਮੇਰੇ ਮੁੱਕਦੇ ਨਹੀਂ ਸੀ ਮੈਂ ਭਰਾ, ਮੈਨੂੰ 5-6 ਕੇਲੇ ਦਿੰਦੇ 10 ਰੁਪਏ ਦੇ ਉਹ, ਮਤਲਬ ਵੀ ਮੇਰੇ ਇੱਕ ਦਿਨ ਦਾ ਖਰਚਾ ਨਿਕਲ ਜਾਂਦਾ ਸੀ ਜੇ ਮਤਲਬ ਕਬਾੜ ਦੇ ਕੰਮ ਚੋਂ ਹੀ ਮਤਲਬ। ਚਲੋ ਹੁਣ ਤਾਂ ਰੱਬ ਦੀ ਕਿਰਪਾ ਵੀਰੇ, ਹੁਣ ਤਾਂ ਮੇਰਾ ਭਰਾ ਚਲੋ ਲੋਕ ਭਰਾਵਾਂ ਦਾ ਪਿਆਰ ਹੈ ਵੀਰੇ, ਆਸ਼ੀਰਵਾਦ ਆ ਮੇਰਾ ਵੀਰ ਜਿਉਂਦੇ ਰਹਿਣਾ, ਹੁਣ ਚਲੋ ਭਰਾ ਕਬੱਡੀ ਚਲੋ ਮਾਣ ਸਨਮਾਨ ਚਲੋ ਚਲੋ ਮਿਲਦਾ, ਹੁਣ ਤਾਂ ਚਲੋ ਖੁਰਾਕ ਵੀਰੇ ਮਾਲਕ ਦੀ ਕਿਰਪਾ ਚਲੋ ਮਾੜੀ ਮੋਟੀ ਖਾਈ ਜਾਂਦੇ, ਹੁਣ ਦਿਲ ਖੁਸ਼ ਆ ਵੀ ਵੀਰੇ, ਇੱਜ਼ਤ ਮਾਣ ਬਹੁਤ ਆ ਵੀਰੇ। ਪਿਆਰ ਸੁੱਖੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੁਹਾਡੇ ਪਰਿਵਾਰ ਦੇ ਵਿੱਚ? ਵੀਰੇ ਮੇਰੀ ਵਾਈਫ ਆ ਵੀਰੇ, ਅਤੇ ਮੇਰੇ 2 ਬੇਟੇ ਨੇ ਵੀਰੇ, ਮੇਰਾ ਭਰਾ ਆ ਉਹਦੇ 2 ਮੁੰਡੇ ਨੇ ਵੀਰੇ, ਉਹਦੀ ਵਾਈਫ, ਮੇਰਾ ਮੰਮੀ ਡੈਡੀ, ਅਤੇ ਮੇਰੀ ਭੈਣ ਦਾ ਵੀਰੇ ਵਿਆਹ ਹੋ ਗਿਆ ਪਟਿਆਲੇ ਕੋਲ, ਅਤੇ ਮੇਰੀ ਭੈਣ ਦੇ ਕੋਲ 2 ਬੱਚੇ ਨੇ ਵੀਰੇ। ਅਤੇ ਕਬੱਡੀ ਨੇ ਤੁਹਾਨੂੰ ਇੱਕ ਵੱਡੀ ਵਾਰੀ ਸੁੱਖੇ ਬਾਂਸਰ ਨੂੰ ਜਿਹੜੀ ਪਹਿਚਾਣ ਦਿੱਤੀ ਆ ਕਿਤੇ ਨਾ ਕਿਤੇ, ਕਿਉਂਕਿ ਕਬੱਡੀ ਨੇ ਜਿਹੜੀ ਤੁਹਾਨੂੰ ਵੱਡੀ ਪਹਿਚਾਣ ਦਿੱਤੀ ਆ, ਅਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਆ ਜਾਵੇ। ਕਬੱਡੀ ਵੀਰੇ ਮੇਰਾ ਭਰਾ ਯਾਰ ਵੀਰੇ, ਯਾਰ ਕਬੱਡੀ ਦੇ ਵਿੱਚ ਨਾ ਬਸ ਇੱਦਾਂ ਇੱਕ ਮੇਲਾ ਸੀਗਾ ਯਾਰ, ਰਾਏਕੋਟ ਦੇ ਵਿੱਚ ਮੇਲਾ ਸੀਗਾ, ਉੱਥੇ ਲੋਕਾਂ ਨੇ ਇੰਨਾ ਰੌਲਾ ਪਾਇਆ, ਪਾਲਾ ਜਲਾਲਪੁਰੀਆ ਮੰਗੀ ਦੁੱਲਾ ਪਲੇਅਰਾਂ ਨੂੰ ਦੇਖ ਕੇ ਪਾਇਆ, ਸਾਰੇ ਪਲੇਅਰ ਖੜ੍ਹੇ ਸੀਗੇ, ਫਾਈਨਲ ਮੈਚ ਰੈਡੀ, ਟਰੈਕਟਰ ਖੜ੍ਹੇ ਸੀ ਐਨ ਲਿਸ਼ਕ ਦੇ ਟਰੈਕਟਰ, ਜਾਣੀ ਸਾਰਾ ਕੁਛ ਰੈਡੀ ਸੀ, ਬਸ ਰੇਡ ਪਾਉਣ ਤੋਂ ਸਟਾਰਟ ਸੀ ਵੀ ਮੈਚ, ਅਤੇ ਨਾ ਲੈਣ ਜਿਹੜੀ ਲੈਣ ਬਣਾਈ, ਮੈਂ ਲੈਣ ਤੋਂ ਲੋਕਾਂ ਨੂੰ ਪੇਰੇ ਪੇਰੇ ਕਰ ਰਿਹਾ ਸੀਗਾ ਵੀ ਮੈਂ ਵੀ ਕੋਈ ਮੈਚ ਦੇ ਵਿੱਚ ਖਰਾਬੀ ਨਾ ਆ ਜਾਵੇ ਕਿਸੇ ਪਲੇਅਰ ਦਾ, ਮਤਲਬ ਪੁਆਇੰਟ ਨਾ ਖਰਾਬ ਹੋ ਜਾਵੇ, ਮੈਨੂੰ ਐਂ ਸੀ ਨਾ, ਤੁਹਾਨੂੰ ਪਤਾ ਫਾਈਨਲ ਤੱਕ ਬੜਾ ਪਹੁੰਚਣਾ ਔਖਾ ਹੁੰਦਾ, ਟਰੈਕਟਰ ਨਾਮ ਨੇ, ਅਤੇ ਉਹਨਾਂ ਲੋਕ ਵੀਰੇ ਮੈਨੂੰ ਦੇਖ ਕੇ ਰੌਲਾ ਪਾਇਆ ਕਰਨ, ਮੈਨੂੰ ਐਂ ਲੱਗਿਆ ਵੀ ਲੋਕ ਸ਼ਾਇਦ ਮੈਨੂੰ ਗਾਲਾਂ ਕੱਢਦੇ ਨੇ, ਸੁੱਖਾ ਵਿੱਚ ਆ ਰਿਹਾ ਸਾਨੂੰ ਸੁੱਖਾ ਅੜਿੱਕਾ ਲਾ ਰਿਹਾ, ਮੈਂ ਵੀਰੇ ਭੱਜ ਕੇ ਇੱਧਰ ਆ ਗਿਆ, ਮੈਂ ਕਿਹਾ ਯਾਰ ਮੈਨੂੰ ਤੁਸੀਂ ਸੋਚਿਆ ਵੀ ਪਤਾ ਨਹੀਂ ਕੀ ਚੱਕਰ ਹੋ ਗਿਆ ਨਾ, ਪਤਾ ਨਹੀਂ ਵੀਰੇ ਯਾਰ, ਰੱਬ ਕਹਿੰਦਾ ਜਿਵੇਂ ਕਹਿੰਦਾ ਰੱਬ ਕਰਾਉਂਦਾ ਸੀਗਾ, ਜਦੋਂ ਵੀਰੇ ਮੈਂ ਸਾਈਡ 'ਤੇ ਆ ਗਿਆ ਲੋਕ ਫਿਰ ਰੌਲਾ ਪਾਉਣ, ਉਹ ਲੋਪੋ ਵਾਲੇ ਨੇ ਪੁੱਛਿਆ ਕਹਿੰਦਾ ਵੀ ਗਰਾਰੀ ਕੀ ਆ, ਕਹਿੰਦਾ ਵੀ ਮੈਚ ਸਟਾਰਟ ਆ ਤੁਸੀਂ ਰੌਲਾ ਕਿਹੜੀ ਗੱਲ, ਕੋਈ ਮੈਚ ਫਿਕਸ? ਕਹਿੰਦਾ ਨਹੀਂ, ਕਹਿੰਦਾ ਸੁੱਖੇ ਨੂੰ ਬੁਲਾਈਏ? ਕਹਿੰਦਾ ਹਾਂ, ਪਤਾ ਨਹੀਂ ਹੁਣ ਵੀਰੇ ਮੈਂ ਸੋਚਿਆ ਵੀ ਇਹ ਹੋ ਕੀ ਰਿਹਾ, ਮੈਂ ਕਿਹਾ ਮੈਨੂੰ ਕਾਹਦੇ ਵਿੱਚ ਬੁਲਾ ਰਹੇ ਨੇ, ਇੱਕ ਵਾਰ ਤੁਸੀਂ ਘਬਰਾ ਗਏ ਹੋਵੋਗੇ ਵੀ ਪਤਾ ਨਹੀਂ ਕੀ, ਮੈਂ ਕਿਹਾ ਜੇ ਬੁਲਾ ਕੇ ਰੋੜੇ ਨਾ ਮਾਰਨ, ਮੈਂ ਕਿਹਾ ਕੋਈ ਮੇਰੇ ਸਿਰ 'ਚ ਨਾ ਲੱਗੇ ਹੈ ਨਾ, ਕੋਈ ਗੱਲਬਾਤ ਨਾ, ਕੋਈ ਗਲਤੀ ਹੋ ਗਈ ਹੋਵੇ, ਪਰ ਵੀਰੇ ਯਾਰ ਉਹ ਰੱਬ ਕਹਿੰਦਾ ਸੁੱਖੇ ਅੱਜ ਤੇਰਾ, ਕਹਿੰਦਾ ਵੀ ਜੋ ਤੂੰ ਇੰਨੀ ਸਟਰਗਲ ਕਰੇ ਨਾ, ਕਹਿੰਦਾ ਅੱਜ ਤੇਰੀ, ਕਹਿੰਦਾ ਤੇਰੇ 'ਤੇ ਕਿਰਪਾ ਹੋਣੀ ਮਾਲਕ ਦੀ, ਬਸ ਵੀਰੇ ਫਿਰ ਮੇਰਾ ਭਰਾ ਉੱਥੇ ਟੀ ਸ਼ਰਟ ਨਹੀਂ ਖੋਲੀ, ਲੋਕਾਂ ਦਾ ਆਸ਼ੀਰਵਾਦ ਤਾੜੀਆਂ ਨਾਲ ਮਿਲਿਆ, ਦੂਜੇ ਦਿਨ ਵੀਰੇ ਮੇਰੀ ਟੀ ਸ਼ਰਟ ਖੋਲੀ ਕਬੱਡੀ, ਮੈਚ ਰੁਕ ਗਿਆ ਸੁੱਖੇ? ਹਾਂ ਵੀਰੇ ਮੈਚ ਰੁਕ ਗਿਆ ਸੀ ਮੇਰਾ ਭਰਾ, ਜਦੋਂ ਦੂਜੇ ਦਿਨ ਵੀਰੇ ਕਬੱਡੀ ਕੱਪ ਸੀ ਆਪਣੇ ਮੋਗੇ ਕੋਲ ਚੜੇ ਕੇ ਪਿੰਡ, ਉੱਥੇ ਜਦੋਂ ਵੀਰੇ ਟੀ ਸ਼ਰਟ ਖੋਲੀ ਲੋਕ, ਮੈਂ ਸ਼ਾਇਦ ਤੁਹਾਡਾ ਕੇਕ ਵੀ ਕੱਟਿਆ ਗਿਆ ਸੀ ਪਤਾ ਨਹੀਂ ਇੱਦਾਂ ਸੀ ਕੁਛ? ਨਹੀਂ ਨਹੀਂ ਮੇਰਾ ਭਰਾ ਉਦੋਂ ਕੇਕ ਨਹੀਂ ਵੀਰੇ, ਉਦੋਂ ਮੇਰਾ ਭਰਾ ਮੇਰੀ ਟੀ ਸ਼ਰਟ ਰੁਪਿੰਦਰ ਜਲਾਲ ਨਿਕਲੀ ਸੀਗੀ, ਅਤੇ ਲੋਕ ਮੇਰੇ ਨਾਲ ਫੋਟੋ ਖਿਚਾਉਣ, ਮੈਂ ਨਾ ਉੱਥੇ ਮੇਰੇ ਅੱਖਾਂ 'ਚ ਪਾਣੀ ਆ ਗਿਆ, ਮੈਂ ਸੋਚਾਂ ਮੈਂ ਕਿਹਾ ਯਾਰ ਵੀ ਹੈ ਨਾ ਵੀ ਮੇਰੇ ਨਾਲ ਫੋਟੋਆਂ ਦਾ ਰੀਜ਼ਨ ਕੀ, ਮੈਂ ਕਿਹਾ ਮੈਂ ਤਾਂ ਯਾਰ ਪਿੰਡਾਂ 'ਚ ਲੋਹਾ ਇਕੱਠਾ ਕਰਦਾ, ਮਰੂੜੀਆਂ ਤੋਂ ਗੱਤਾ ਚੱਕਦਾ, ਵੀ ਮੇਰੇ ਨਾਲ ਫੋਟੋਆਂ ਕਾਹਦੇ ਹੋ ਰਹੀਆਂ, ਮੈਂ ਕਿਹਾ ਮੇਰਾ ਤਾਂ ਕੋਈ ਨਾਮ ਵੀ ਨਹੀਂ, ਮੈਂ ਕਿਹੜਾ ਕੋਈ ਪਲੇਅਰ ਹਾਂ, ਪਰ ਵੀਰੇ ਲੋਕਾਂ ਨੇ ਮੇਰੀ ਮਿਹਨਤ ਨੂੰ ਵੀਰੇ ਬੜਾ ਪਿਆਰ ਕੀਤਾ ਵੀ ਯਾਰ ਰੁਪਿੰਦਰ, ਕਹਿੰਦਾ ਕਹਿੰਦਾ ਇਹ ਇਨਸਾਨ ਕਹਿੰਦਾ ਵਿਚਾਰਾ ਸਾਰਾ ਦਿਨ ਕਹਿੰਦਾ ਕਬਾੜ ਦਾ ਕੰਮ ਕਰਦਾ, ਧੁੱਪ ਦੇ ਵਿੱਚ ਫਿਰ ਕਹਿੰਦਾ ਸਾਈਕਲ 'ਤੇ ਮਤਲਬ ਜਿੰਮ ਜਾਂਦਾ, ਕਹਿੰਦਾ ਇਹ ਬੰਦੇ ਦੀ ਮਿਹਨਤ ਨੂੰ ਸਲਾਮ ਆ, ਸਰੀਰ ਦੇ ਉਹ ਕਿੰਨਾ ਸੋਹਣਾ ਬਣਾਇਆ ਬੰਦੇ ਨੇ, ਕਹਿੰਦਾ ਬੰਦੇ 'ਚ ਨਿਰਮਤਾ ਕਿੰਨੀ ਆ, ਸਾਊ ਕਿੰਨਾ, ਪਤਾ ਨਹੀਂ ਵੀਰੇ ਉਦੋਂ ਬਾਬੇ ਦੀ ਕਿਰਪਾ ਹੋ ਗਈ, ਬਾ ਫਿਰ ਵੀਰੇ ਹਰੇਕ ਟੂਰਨਾਮੈਂਟ ਦੇ ਸੁੱਖੇ ਆ, ਸੁੱਖੇ ਨੂੰ ਚਾਹੁਣ ਵਾਲੇ ਸੁੱਖੇ, ਲੋਕ ਤਾੜੀਆਂ ਮਾਰਨ, ਸੁੱਖਾ ਆ ਗਿਆ, ਸੁੱਖਾ ਸੁੱਖਾ ਯਾਰ ਜਾਂਦਾ ਕਿਤੇ ਸ਼ਹਿਰ ਨੂੰ ਗੱਡੀ 'ਤੇ ਜਾਂਦਾ ਜਾਂ ਮੋਟਰਸਾਈਕਲ 'ਤੇ ਜਾਂਦਾ, ਗੱਡੀਆਂ ਰੁਕ ਜਾਂਦੀਆਂ ਨੇ, ਮੋਟਰਸਾਈਕਲ ਰੁਕ ਜਾਂਦੇ ਨੇ ਸੁੱਖੇ ਨੂੰ ਦੇ ਕੇ, ਸੁੱਖੇ ਦੇ ਨਾਲ ਸੈਲਫੀਆਂ ਲਈਆਂ ਜਾਂਦੀਆਂ ਨੇ, ਤਾਂ ਸੁੱਖੇ ਤੁਹਾਡਾ ਉੱਦਾਂ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਦੀ ਲਹਿਰ ਹੁੰਦੀ ਆ? ਉਹ ਵੀਰੇ ਯਾਰ ਮੇਰਾ ਭਰਾ ਬਣ ਕੇ ਮੈਂ ਤਾਂ ਸੋਚਦਾ ਸੀ, ਮੈਂ ਕਿਹਾ ਯਾਰ ਮੈਂ ਤਾਂ ਨਾ ਵੀ ਯਾਰ ਪਹਿਲਾਂ ਸਾਈਕਲ 'ਤੇ ਲਾ ਕੇ ਸਾਈਕਲ ਸਾਈਡ 'ਤੇ ਰੂੜੀ ਤੋਂ ਗੱਤਾ ਪਿਓ ਚੱਕ ਲੈਣਾ, ਮੈਂ ਕਿਹਾ ਯਾਰ ਜੇ 10-20 ਬਣ ਗਏ ਹੈ ਨਾ ਮੇਰੇ ਆਂਡੇ ਆ ਜਾਣਗੇ, ਮੈਨੂੰ ਐਂ ਹੁੰਦਾ ਸੀਗਾ ਮੈਂ ਕਿਹਾ ਜੇ ਕਈ ਵਾਰੀ ਕਬਾੜ ਨਹੀਂ ਮਿਲਦਾ ਨਾ, ਕਈ ਵਾਰੀ ਕਿਤੇ ਮੈਂ ਪਿਆ, ਮੇਰਾ ਸਰੀਰ ਬਹੁਤ ਤਗੜਾ ਸੀ ਵੀਰੇ, ਮੈਨੂੰ ਲੋਕ ਦੇਖਦੇ ਸੀ ਯਾਰ ਵੀ ਇਹ ਬੰਦਾ ਵੀ ਪਾਗਲ ਪੂਗਲ ਜਾਂ ਕਿੱਦਾਂ, ਵੀ ਬੰਦਾ ਵੀ ਇੰਨਾ ਤਗੜਾ ਬੰਦਾ ਵੀ ਸੰਗਦਾ ਹੀ ਨਹੀਂ, ਮਤਲਬ ਮੈਂ ਵੀਰੇ ਸੰਗਦਾ ਨਹੀਂ ਸੀਗਾ, ਪਤਾ ਨਹੀਂ ਮੈਂ ਤੋਂ ਰੱਬ ਕਰਾਉਂਦਾ ਸੀਗਾ, ਰੱਬ ਜਿਵੇਂ ਕਹਿ ਦੀ ਮੈਂ, ਮੈਨੂੰ ਵੀਰੇ ਕੋਈ ਮੇਰਾ ਭਰਾ ਕੋਈ ਫੋਕਰੀ ਦਾ ਸੀਗਾ, ਨਾ ਮੇਰੇ ਕੋਲ ਮੋਬਾਈਲ ਸੀ ਵੀਰੇ, ਨਾ ਮੈਨੂੰ ਕੋਈ ਭਰਾ, ਮੇਰੇ ਕੱਪੜੇ ਪਾਟੇ ਸੀ, ਲੋਅਰ ਪਾਰਟੀ ਮੈਂ ਚੱਪਲਾਂ ਮੇਰੇ ਪੁਰਾਣੀਆਂ, ਟੀ ਸ਼ਰਟ ਮੇਰੇ ਜਿਵੇਂ ਪਾਰਟੀ, ਮਤਲਬ ਮੈਨੂੰ ਰਹੀਆਂ ਨਹੀਂ ਸੀ ਕੋਈ ਦੁਨੀਆ ਦਾ ਵੀ ਕੋਈ ਅਗੀ ਹੁੰਦੀ ਆ ਕਿਸੇ ਨੂੰ ਮਤਲਬ ਟੌਰ ਕੱਢਣੀ ਆ ਕੋਈ, ਨਾ ਨਾ ਮੈਨੂੰ ਵੀਰੇ ਸੈਲਫੀ ਲੈਂਦੇ ਸੀ, ਫਿਰ ਉਦੋਂ ਬਾਅਦ ਕਿੰਨੀ ਖੁਸ਼ੀ ਹੁੰਦੀ ਸੀ ਵੀ ਯਾਰ ਹੁਣ ਤਾਂ ਮੇਰਾ ਭਰਾ ਜੇ ਵੀਰੇ ਮੈਂ ਕਿਤੇ ਗੱਡੀ ਰੋਕਾਂ ਨਾ ਵੀਰੇ, ਜੇ ਮੈਂ ਲੋਕ ਮੈਂ ਜੇ ਕਿਤੇ ਮੈਨੂੰ ਵਾਸ਼ਰੂਮ ਆਇਆ, ਮੈਂ ਲੋਕ ਗੱਡੀ ਰੋਕਦਾ ਸਾਈਡ 'ਤੇ, ਮੈਨੂੰ ਲੋਕ ਦੇਖ ਨਾ ਲੈਣ, ਅਤੇ ਫਿਰ ਵੀ ਵੀਰੇ ਜੇ ਮੈਨੂੰ ਇੱਕ ਨੇ ਦੇਖ ਲਿਆ ਤਾਂ ਵੀਰੇ ਫਿਰ ਲੈਣ ਸੁੱਖਾ ਖੜਾ ਫਿਰ ਖੜੀ ਜਾਂਦੇ ਨੇ ਵੀਰੇ, ਯਾਰ ਮੇਰਾ ਭਰਾ ਵੀ ਮਾਲਕਾ ਤੂੰ ਦਿਲਾ ਪਾਸਾ ਪਲਟਾ ਦਾ ਪਰਮਾਤਮਾ ਜ਼ਿੰਦਗੀ ਦਾ, ਮੈਂ ਕਹਿੰਦਾ ਵੀਰੇ ਯਾਰ ਮਿਹਨਤ ਨੂੰ ਵਾਕਈ ਰੱਬ ਵੀਰੇ ਪਰਮਾਤਮਾ ਖੜਾ, ਜੇ ਬੰਦਾ ਦਿਲੋਂ ਮਿਹਨਤ ਕਰੇ ਨਾ ਤਾਂ ਰੱਬ ਵੀਰੇ ਜ਼ਰੂਰ ਨਾਲ ਖੜਦਾ ਮੇਰਾ ਭਰਾ, ਮੇਰਾ ਦਿਲ ਬਹੁਤ ਖੁਸ਼ ਆ ਵੀ ਮੈਨੂੰ ਇੰਨਾ ਲੋਕ ਪਿਆਰ ਕਰਦੇ ਨੇ,
ਵੀਰੇ ਮੇਰਾ ਭਰਾ ਬਣ ਕੇ ਨਾ ਮੈਂ ਜਦੋਂ ਸਵੇਰੇ ਉੱਠਦਾ ਮੈਨੂੰ ਐਂ ਲੱਗਦਾ ਵੀ ਮੈਂ ਪਹਿਲਾਂ ਬਾਬਾ ਜੀ ਨੂੰ ਨਮਸਕਾਰ ਕਰਾਂ, ਉੱਠਦੇ ਜਦੋਂ ਬੈਠਦਾ ਉੱਠਦਾ ਨਾ ਪਹਿਲਾਂ ਮੈਂ ਹੱਥ ਜੋੜਦਾ, ਮੇਰੇ ਮਨ ਦੇ ਵਿੱਚ ਨਾ ਉਹ ਚੀਜ਼ ਹੁੰਦੀ ਆ ਵੀ ਰੱਬਾ ਵੀ ਤੈਂ ਅੱਜ ਮੈਨੂੰ ਆਹ ਜਗ੍ਹਾ 'ਤੇ ਪਹੁੰਚਾਇਆ ਮਾਲਕਾ, ਵੀ ਸ਼ਾਇਦ ਤੂੰ ਮੇਰੇ ਤੋਂ ਇੰਨਾ ਇਮਤਿਹਾਨ ਕਰਾਇਆ, ਇੰਨਾ ਮਿਹਨਤ ਕਰਾਈ ਆ ਵੀ ਤੂੰ ਮੈਨੂੰ ਦਿਲ ਖੁਸ਼ ਕਰਤਾ, ਅੱਜ ਮੇਰਾ ਇੰਨਾ ਦਿਲ ਖੁਸ਼ ਆ ਨਾ ਵੀ ਮੇਰਾ ਭਰਾ ਬਣ ਕੇ ਵੀ ਮੈਨੂੰ ਭੋਰਾ ਨਾਰਾਜ਼ਗੀ ਨਹੀਂ ਜ਼ਿੰਦਗੀ ਤੋਂ, ਬੇਸ਼ੱਕ ਨੌਕਰੀ ਨੌਕਰੀ ਨਹੀਂ ਮਿਲੀ, ਕੋਈ ਗੁੱਸਾ ਨਹੀਂ, ਪਰ ਮੇਰਾ ਜਿਹੜੀ ਸਭ ਤੋਂ ਵੱਡੀ ਗੱਲ 'ਚ ਜ਼ਿੰਦਗੀ ਖੁਸ਼ ਆ ਨਾ ਤਾਂ ਮੇਰਾ ਭਰਾ ਵੀ ਸਾਰਾ ਕੁਛ ਖੁਸ਼ ਆ, ਮੇਰਾ ਭਰਾ ਆਪਣਾ ਪਰਿਵਾਰ ਵੀ ਖੁਸ਼ ਆ, ਵਧੀਆ ਪਿਆਰ ਸਨਮਾਨ ਇੱਜ਼ਤ ਮਾਣ ਮੇਰਾ ਵੀਰ, ਮੈਂ ਕਹਿੰਦਾ ਸਲੂਟ ਆ ਵੀਰੇ ਕਬੱਡੀ ਨੂੰ, ਕਿਤੇ ਸਿੰਗਰਾਂ ਨਾਲੋਂ ਜਾਂ ਕਿਤੇ ਕਬੱਡੀ ਖਿਡਾਰੀਆਂ ਦੇ ਨਾਲੋਂ ਕਿਤੇ ਜ਼ਿਆਦਾ ਪਿਆਰ ਸੁੱਖੇ ਨੂੰ ਮਿਲ ਰਿਹਾ। ਅੱਜ ਮੈਂ ਦੇਖਦਾ ਵੀ ਸੋਸ਼ਲ ਮੀਡੀਆ 'ਤੇ ਵੀ ਸੁੱਖਾ ਇੰਨਾ ਜ਼ਿਆਦਾ ਐਕਟਿਵ ਹੋ ਚੁੱਕਿਆ, ਪਰਿਵਾਰ ਦੀ ਕਿੰਨੀ ਕੁ ਖੁਸ਼ੀ ਹੋਣੀ ਇਹਦੇ ਵਿੱਚ ਵੀ ਸੁੱਖੇ ਅੱਜ ਸੋਸ਼ਲ ਮੀਡੀਆ ਵਾਲੇ ਫੇਰ ਆਏ ਨੇ, ਤੈਨੂੰ ਅੱਜ ਕਿੰਨਾ ਪਿਆਰ ਮਿਲਣਾ, ਅੱਜ ਲੱਖਾਂ ਲੋਕਾਂ ਨੇ ਤੇਰੇ ਲਈ ਦੁਆਵਾਂ ਕਰ ਰਹੀਆਂ ਨੇ, ਵਿਦੇਸ਼ਾਂ ਦੇ ਵਿੱਚ ਵੀ ਕਿਤੇ ਸੁੱਖੇ ਦਾ ਨਾਂ ਚੱਲਦਾ। ਵੀਰੇ ਮੈਂ ਤੁਸੀਂ ਨਾ ਐਕਟਰ ਨਾਲ ਮੇਰਾ ਭਰਾ, ਮੈਂ ਨਾ ਇੱਕ ਦਿਨ ਬਾਈ ਜੀ ਮੈਂ ਨਵੇਂ ਸਾਲ 'ਤੇ ਗਿਆ ਸੀਗਾ ਜਿੰਮ ਦੀ ਓਪਨਿੰਗ ਕਰਨ ਮਾਨਸੇ, ਚਲੋ ਮੇਰੇ ਦੋਸਤ ਕਹਿੰਦੇ ਮੂਸੇ ਘਰ ਆਉਣਾ ਬਾਈ, ਉਹਦੇ ਚਲੋ ਮਿਲੇ ਬਾਈ ਬੰਦੇ ਨੂੰ, ਮੈਂ ਉਹਦੀ ਫੋਟੋ ਪਾ ਦਿੱਤੀ ਬਾਈ, ਲੋਕਾਂ ਨੇ ਮੈਨੂੰ ਕਮੈਂਟ 'ਚ ਪਤਾ ਕੀ ਕਹਿੰਦਾ, ਵੀਰੇ ਸਿੱਧੂ ਆ ਜਿਹੜਾ ਕਹਿੰਦਾ ਸੁੱਖੇ ਤੇਰੇ ਮੁਕਾਬਲੇ 'ਚ ਕਹਿੰਦਾ ਕੁਛ ਵੀ ਨਹੀਂ ਕਹਿੰਦਾ, ਉਹ ਕਹਿੰਦਾ ਤੂੰ ਜਿਹੜਾ ਤੂੰ ਕਰਿਆ ਨਾ ਕਹਿੰਦਾ ਉਹ ਤਾਂ ਉਹਦੇ ਨਾ ਸੋਚ ਤੋਂ ਵੀ ਬਾਹਰ ਹੈ, ਕਹਿੰਦਾ ਮੈਨੂੰ ਲੋਕ ਇੱਦਾਂ ਕਮੈਂਟਾਂ 'ਚ ਕਹਿਣ, ਮੈਂ ਲਿਖ ਕੇ ਪਾਤਾ ਵੀ ਬੜਾ ਘੈਂਟ ਭਰਾ। ਸਿੱਧੂ ਮੂਸੇ ਵਾਲੇ ਮਿਲੇ ਸੀ? ਹਾਂ, ਸਿੱਧੂ ਮੂਸੇ ਵਾਲੇ ਨੂੰ ਮੈਂ ਫੋਟੋ ਪਾਤੀ ਬਾਈ ਜੀ, ਮੈਂ ਥੱਲੇ ਮੈਂ ਲਿਖਤਾ ਇੱਥੇ ਆਪਣੇ ਘਰ ਆਇਆ ਜਾਂ ਤੁਸੀਂ ਉਹਦੇ ਘਰ ਗਏ? ਮਾਨਸੇ ਮੈਂ ਨਾ ਜਿੰਮ ਦੀ ਓਪਨਿੰਗ ਕਰ ਗਈ ਬਈ, ਉਹਦੇ ਸ਼ਹਿਰ ਜਿੰਮ ਦੀ ਓਪਨਿੰਗ ਰੀਬਨ ਕੱਟਣ ਗਿਆ ਸੀਗਾ। ਹਾਂ ਚਲੋ, ਮੇਰੇ ਨਾਲ ਦੇ ਕਹਿੰਦੇ ਸੀ ਮਿਲ ਲਈਏ, ਜਾਣੀ ਮੈਂ ਉਹਦੀ ਫੋਟੋ ਪਾਤੀ ਬਈ ਆਪਣੇ ਪੇਜ 'ਤੇ, ਮੈਨੂੰ ਥੱਲੇ ਕਮੈਂਟ ਪੜ੍ਹੇ, ਮੈਂ ਲੋਕਾਂ ਦੇ ਕਮੈਂਟਾਂ 'ਚ ਲੋਕਾਂ ਦੇ ਕੀ ਆਇਆ, ਕਹਿੰਦਾ ਸੁੱਖੇ ਵੀਰੇ ਕਹਿੰਦਾ ਮੂਸੇ ਵਾਲਾ ਤੇਰੇ ਮੁਕਾਬਲੇ ਕਹਿੰਦਾ ਕਿੱਥੇ ਜਾਣੇ, ਕਹਿੰਦਾ ਤੂੰ ਜਿਹੜਾ ਕੰਮ ਕਰਤਾ ਕਹਿੰਦਾ ਮੂਸੇ ਵਾਲੇ ਦੇ ਸੋਚ ਤੋਂ ਵੀ ਬਾਹਰ ਹੈ, ਕਹਿੰਦਾ ਤੂੰ ਤਾਂ ਕਹਿੰਦਾ ਤੂੰ ਹੀਰੋ ਅਸਲੀ ਆ, ਮਤਲਬ ਮੈਨੂੰ ਕਹਿੰਦੇ, ਮੈਂ ਕਿਹਾ ਨਹੀਂ ਵੀਰੇ ਹੈ ਨਾ, ਚਲੋ ਉਹ ਵੀ ਭਰਾ ਸਟਾਰ ਹੈ, ਮੈਂ ਕਿਹਾ ਯਾਰ ਮੈਂ ਚਲੋ ਮੈਂ ਤਾਂ ਇੱਕ ਮਾੜਾ ਮੋੜਾ ਚਲੋ ਇਨਸਾਨ, ਤੁਸੀਂ ਮੈਂ ਜਾਣੀ ਵੀਰੇ ਲੋਕ ਨਾ ਮੈਨੂੰ ਪਿਆਰ ਬੜਾ ਕਰਦੇ ਨੇ, ਲੋਕ ਮੈਨੂੰ ਆਪਣੀ ਫੈਮਿਲੀ ਮੈਂ ਸਾਨੂੰ ਸੁੱਖਾ ਵੀ ਯਾਰ ਇੱਕ ਬਹੁਤ ਵਧੀਆ ਬੰਦਾ, ਮੈਨੂੰ ਕਿਸੇ ਨੇ ਅੱਜ ਤੱਕ ਵੀਰੇ ਕੋਈ ਮਾੜਾ ਕਮੈਂਟ ਕਰਦੇ ਨਹੀਂ, ਸਾਰੇ ਦੁਆਵਾਂ ਤੂੰ ਜਿਉਂਦਾ ਰਹਿ ਵੀਰੇ, ਤੇਰੀ ਲੰਬੀ ਉਮਰ, ਤੇਰੀ ਸਲੂਟ ਹੈ ਤੈਨੂੰ, ਮੈਂ ਇੰਨਾ ਕੁ ਸਤਿਕਾਰ ਪਿਆਰ ਬਾਈ ਜੀ, ਮੈਂ ਕਹਿੰਦਾ ਵੀ ਸ਼ਾਇਦ ਮੈਨੂੰ ਲੱਗਦਾ ਮੁਸ਼ਕਲ ਹੈ ਵੀਰੇ ਯਾਰ ਇੰਨਾ ਪਿਆਰ ਕਿਸੇ ਨੂੰ, ਮੇਰਾ ਵੀਰ ਲਵ ਯੂ ਮੇਰਾ ਭਰਾ। ਸੁੱਖੇ ਹੁਣ ਤੱਕ ਕਿੰਨੇ ਸਨਮਾਨ ਹੋਏ ਨੇ, ਮਾਨ ਸਨਮਾਨ ਵੀ ਮਿਲੇ ਨੇ, ਜਾਂ ਗੱਡੀਆਂ ਮਿਲੀਆਂ ਨੇ, ਜਾਂ ਮੋਟਰਸਾਈਕਲ, ਜਾਂ ਵਗੈਰਾ ਸਨਮਾਨ, ਕਿੱਥੋਂ ਸਭ ਤੋਂ ਵੱਧ ਸਨਮਾਨ ਮਿਲਿਆ ਅਤੇ ਤੁਹਾਨੂੰ ਆਪਣੇ ਮਨ ਨੂੰ ਬਹੁਤ ਖੁਸ਼ੀ ਹੋਈ ਹੋਵੇ ਜੇ ਕਿ ਵੱਡਾ ਸਨਮਾਨ ਤੁਹਾਡਾ ਕਿਸੇ ਨੇ ਭਰਾ ਨੇ ਕੀਤਾ ਹੋਵੇ? ਸਨਮਾਨ ਵੀਰ ਜੀ ਆਪਾਂ ਜੰਡਿਆਲਾ ਮੱਝ ਗਈ, ਆਪਣੇ ਜਤਿੰਦਰ ਭਾਜੀ ਨੇ, ਸੱਤੇ ਭਾਜੀ ਨੇ, ਜਤਿੰਦਰ ਜੌਹਲ ਉਹਨਾਂ ਨੇ, ਆਪਣਾ ਲਵ ਰਿਆੜਾ ਵੀਰਾ, ਮੇਰੀ ਭੈਣ ਦਾ ਵੀਰੇ ਵਿਆਹ ਸੀਗਾ ਮੇਰਾ ਵੀਰ, ਉਹਨਾਂ ਨੇ ਚਰਿਆਂ ਨੇ ਬਹੁਤ ਇੱਜ਼ਤਮਾਨ ਬਖਸ਼ਿਆ, ਭਰਾਵਾਂ ਦਾ ਬਹੁਤ ਧੰਨਵਾਦ। ਮੇਰੀ ਨਾ ਵੀਰੇ ਭੈਣ ਦੇ ਵਿਆਹ ਦੇ ਵਿੱਚ ਮੈਨੂੰ ਮੰਮੀ ਕਹਿੰਦੀ ਵੀ ਮੋਟਰਸਾਈਕਲ ਦੇਣਾ, ਮੈਂ ਕਿਹਾ ਚੱਲ ਨਾ ਆਪਾਂ ਕਿਸ਼ਤਾਂ ਦੇ ਕਿੱਥੇ ਲਵਾਂਗੇ, ਚਲੋ ਵੀਰੇ ਹੋਈ ਕਿਰਪਾ, ਉਹ ਭਰਾਵਾਂ ਨੇ ਮੈਨੂੰ ਕਹਿੰਦਾ ਤੂੰ ਕਹਿੰਦਾ ਬੁਲਟ ਦੇ ਦੀ, ਮੈਂ ਕਿਹਾ ਨਹੀਂ ਵੀਰੇ ਬੁਲਟ ਨਹੀਂ ਮੇਰਾ ਭਰਾ, ਮੈਂ ਕਿਹਾ ਮੋਟਰਸਾਈਕਲ ਦੇਣਾ, ਉਹਨਾਂ ਨੇ ਬਾਈ ਸਪਲੈਂਡਰ ਦਿੱਤਾ ਮੇਰੀ ਭੈਣ ਦੇ ਵਿਆਹ 'ਚ, ਮੇਰੀ ਜਿਹੜੀ ਬਹੁਤ ਭੈਣ ਖੁਸ਼ ਹੋਈ, ਅਤੇ ਵੀਰੇ ਫਿਰ ਮੈਨੂੰ ਸੀਗਾ ਮੈਂ ਕਿਹਾ ਚੱਲ ਆਪਾਂ ਬੁਲਟ ਕਿਸ਼ਤਾਂ 'ਤੇ ਲੈ ਲਾਂਗੇ ਵੀਰੇ, ਫਿਰ ਵੀਰੇ ਬਾਬੇ ਦੀ ਕਿਰਪਾ ਹੀ ਮੇਰਾ ਭਰਾ, ਆਪਾਂ ਨੂੰ ਬੁਲਟ ਮਿਲ ਗਿਆ ਵੀਰੇ, ਆਪਾਂ ਨੂੰ ਉੱਥੇ ਸੈਲੀਬ੍ਰੇਟ ਕਬੱਡੀ ਕੱਪ 'ਤੇ ਇੱਧਰ ਆਪਣੇ ਬਾਈ ਹੁਣੀ ਬਾਹਰੋਂ ਨੇ ਕਨੇਡਾ ਤੋਂ, ਪਹਿਲਾ ਸਨਮਾਨ ਬੁਲਟ ਮਿਲਿਆ ਨਹੀਂ, ਪਹਿਲਾਂ ਮੋਟਰਸਾਈਕਲ ਵੀਰੇ। ਕਿੰਨੀ ਖੁਸ਼ੀ ਹੋਈ ਯਾਰ ਮੋਟਰਸਾਈਕਲ? ਮੈਂ ਕਹਿੰਦਾ ਵੀਰੇ ਯਾਰ ਚਲਾ ਕੇ ਲੈ ਗਿਆ ਮੇਰਾ ਭਰਾ ਘਰ, ਜਦੋਂ ਘਰ ਖੜਾ ਪਰਿਵਾਰ ਦਾ, ਮਤਲਬ ਐਂ ਸੋਚੇ ਵੀ ਇਹ ਕੀ ਮਾਲਕ ਦਾ ਕਿਰਪਾ ਕਰਦੀ ਹੈ ਨਾ, ਵੀ 50-60 ਹਜ਼ਾਰ ਨਾ ਕਿੱਥੋਂ ਲੈ ਕੇ ਆਉਂਦੇ ਸੀ, ਭੈਣ ਦੇ ਵਿੱਚ ਮੋਟਰਸਾਈਕਲ ਦਿੰਦੇ ਕਿੱਥੋਂ ਇਕੱਠੇ ਹੁੰਦੇ? ਸੁੱਖੇ ਨੂੰ ਕੋਈ ਗੱਡੀ ਵੀ ਮਿਲੀ ਆ ਸਨਮਾਨ ਦੇ ਵਿੱਚ ਜਾਂ ਨਹੀਂ ਕਦੇ? ਹਾਂਜੀ ਵੀਰੇ, ਇੱਕ ਨਾ ਸਰਦਾਰ ਜਿਹੜਾ ਬੁਲਟ ਸੀਗਾ ਵੀਰੇ, ਮੁੰਡਾ ਔਲਖ ਹੈ ਕਨੇਡਾ ਤੋਂ, ਉਹਨਾਂ ਨੇ ਦਿੱਤਾ ਬੁਲਟ ਮੇਰਾ ਭਰਾ ਨਾ, ਉਹਦਾ ਮੈਨੂੰ ਭਰਾ ਦਾ ਨਾਮ ਯਾਦ ਨਹੀਂ, ਬਹੁਤ ਵਧੀਆ ਭਰਾ ਨੇ, ਅਤੇ ਵੀਰੇ ਜਦੋਂ ਗੱਡੀ ਅਲਟੋ ਮੇਰਾ ਭਰਾ ਇੱਕ ਸਰਦਾਰ ਜਿਹਾ ਲੈ ਗਿਆ ਵੀਰੇ ਅੰਮ੍ਰਿਤਸਰ ਤੋਂ, ਮੈਂ ਉਹਦਾ ਬਾਈ ਦਾ ਪੈਰ ਮਾੜਾ ਹੈਂਡੀਕੈਪਟ ਸੀ, ਮੈਂ ਕਿਹਾ ਵੀਰੇ ਮੈਂ ਤੁਹਾਡੇ ਤੋਂ ਗੱਡੀ ਲੈਣੀ, ਮੈਂ ਕਿਹਾ ਤੁਸੀਂ ਵੀਰੇ ਇੱਦਾਂ ਨਾ ਮੇਰਾ ਭਰਾ, ਮੈਂ ਕਿਹਾ ਤੁਸੀਂ ਆਪ ਵੀ, ਕਹਿੰਦਾ ਬਾਬੇ ਦੀ ਕਿਰਪਾ ਸਾਡੇ ਕਹਿੰਦਾ ਗੱਡੀਆਂ ਬਹੁਤ ਖੜੀਆਂ ਨੇ, ਜੇ ਕਹਿੰਦਾ ਤੂੰ ਗੱਡੀ ਨਾਲ ਹੀ ਕਹਿੰਦਾ ਮੈਂ ਤੇਰੇ ਪਿੰਡ ਖੜਾ ਕੇ ਬਾਹਰ, ਕਹਿੰਦਾ ਆਪਾਂ ਅੱਗ ਲਾ ਦਾਂਗੇ, ਕਹਿੰਦਾ ਕੋਈ ਗੱਲ ਨਹੀਂ, ਬਸ ਤੈਨੂੰ ਗੱਡੀ ਦੇਣ ਆਏ, ਕਹਿੰਦਾ ਉਹ ਨਾ ਬਾਈ ਮੈਂ ਨਾ ਜਦੋਂ ਕਿਹਾ ਵੀ ਮੈਂ ਟੂਰਨਾਮੈਂਟ 'ਤੇ ਨਾ ਟੈਂਪੂ 'ਤੇ ਵੀ ਗਿਆ, ਮੈਂ ਐਸਾਂ ਵਾਲੇ ਟੈਂਪੂ 'ਤੇ ਨਾ ਜਦੋਂ ਮੈਂ ਇੰਟਰਵਿਊ 'ਚ ਗਿਆ, ਅਤੇ ਮੈਂ ਕਿਹਾ ਜਦੋਂ ਮੈਂ ਟੈਂਪੂ 'ਚ ਉਤਰਿਆ ਤਾਂ ਲੋਕ ਦੇਖਣ ਸੁੱਖਾ ਬਾਉਂਸਰ ਟੈਂਪੂ 'ਚ ਆਇਆ, ਉਹ ਕਹਿੰਦਾ ਵੀ ਮੈਨੂੰ ਆਹ ਗੱਲ ਤੇਰੀ ਖਾ ਗਈ, ਕਹਿੰਦਾ ਮਤਲਬ ਵੀ ਇੱਡਾ ਨਾਮ ਅੱਜ ਬੰਦੇ ਦਾ ਦੁਨੀਆ ਦੇ ਸੁੱਖਾ ਬਾਉਂਸਰ, ਵੀ ਮੈਂ ਐਸਾਂ ਵਾਲੇ ਟੈਂਪੂ 'ਚ ਜਾਂਦਾ ਵਿਚਾਰਾ ਕਦੇ ਮੋਟਰਸਾਈਕਲ ਸਪਲੈਂਡਰ 'ਤੇ ਵੀ ਹੈ ਨਾ, ਫਿਰ ਬਾਈ ਅਲਟੋ ਕਾਰਬਨ 'ਤੇ। ਤੁਹਾਡੀ ਫੋਨ ਕਾਲ ਦੇ ਜਿਹੜੀ ਗੱਲ ਹੋਈ ਜਾਂ ਕਿਸੇ ਹੋਰ ਟੂਰਨਾਮੈਂਟ ਕਬੱਡੀ ਕੱਪ ਦੀ ਗੱਲ? ਉਹ ਬਾਈ ਸਾਡੇ ਘਰ ਗੱਡੀ ਲੈ ਕੇ ਹੀ ਆ ਗਿਆ ਸੀ, ਬਸ ਉਹ ਕਹਿੰਦਾ ਬਸ ਮੇਰਾ ਪਤਾ ਕਰ ਲਿਆ ਵੀ ਸੁੱਖਾ ਬਾਉਂਸਰ ਖੰਨੇ ਕੋਲ ਪਿੰਡ ਮਾਨਕ ਮਾਜਰਾ, ਉਹ ਸਾਡੇ ਘਰ ਆ ਗਿਆ ਜੀ। ਚਲੋ ਘਰੇ ਗੱਡੀ ਦੇਣ ਆ ਗਿਆ ਬਾਈ ਤੁਹਾਨੂੰ? ਗੱਡੀ ਦੇਣਾ ਵੀਰੇ, ਉਹ ਘਰੇ ਗੱਡੀ ਖੜਾ ਗਿਆ।
ਦੇਖੋ ਵੀਰ ਜੀ, ਮੇਰਾ ਭਰਾ ਤੁਹਾਨੂੰ ਸਰ ਆਪਾਂ ਨੂੰ ਵੀਰ ਜੀ ਫਿਰ ਆਪਾਂ ਨੂੰ ਗੱਡੀ ਮਿਲੀ। ਮੇਰਾ ਭਰਾ ਸਵਿਫਟ ਵੀਰੇ ਬਾਹਰ ਮੁੰਡੇ ਨੇ ਆਪਣੇ ਭਰਾ ਸਾਬੀ ਹੋਣੀ ਵੀਰੇ ਹੋਣੀ ਆਕਾਸ਼ ਨਾ ਮੁੰਡਾ ਅਤੇ ਬਹੁਤ ਭਰਾ ਨੇ ਜਿਹੜੇ ਨਾਲ ਜੁੜੇ ਜਿਹਨੇ ਦਿੱਤੀ ਗੱਡੀ ਮੇਰੇ ਵੀਰ ਨੂੰ, ਸਾਰਿਆਂ ਦਾ ਬੜਾ ਧੰਨਵਾਦ ਵੀਰੇ। ਅਤੇ ਹੁਣ ਵੀਰ ਜੀ ਆਪਣੇ ਕੋਲ ਦੋ ਗੱਡੀਆਂ, ਇੱਕ ਸਵਿਫਟ ਕਲਟੋ ਅਤੇ ਮੇਰਾ ਭਰਾ ਇੱਕ ਬੁਲਟ ਹੈ ਵੀਰ ਜੀ, ਅਤੇ ਜਿਹੜਾ ਸਪਲੈਂਡਰ ਉਹ ਮੇਰੀ ਭੈਣ ਦੇ ਵਿਆਹ 'ਚ। ਬਾਕੀ ਉੱਦਾਂ ਵੀਰੇ ਮਾਣ ਸਨਮਾਨ ਸਾਰਿਆਂ ਨੂੰ, ਤੁਹਾਡਾ ਕੀ ਮੈਸੇਜ ਆ ਜਿਨ੍ਹਾਂ ਨੇ ਤੁਹਾਨੂੰ ਇੰਨੇ ਸਨਮਾਨ ਦਿੱਤੇ ਨੇ ਆਪਣੇ ਵੱਲੋਂ? ਵੀਰੇ ਯਾਰ ਭਰਾ ਉਹਨਾਂ ਨੂੰ ਬਾਬਾ ਜੀ ਐਨ ਖੁਸ਼ ਰੱਖੇ, ਉਹਨਾਂ ਦੇ ਪਰਿਵਾਰ ਨੂੰ, ਲੰਬੀ ਉਮਰ ਦੇ ਮਾਲਕ ਹੈ ਨਾ, ਜਿੰਨੇ ਵੀ ਸਾਰੇ ਬੈਠੇ ਹਨ ਦੇਸ਼ ਵਿਦੇਸ਼ NRI ਭਰਾ, ਮੈਂ ਕਹਿੰਦਾ ਸਾਰੇ ਭਰਾਵਾਂ ਨੂੰ ਮਾਲਕ ਚੜ੍ਹਦੀ ਕਲਾ ਬਖਸ਼ੇ, ਇਹਨਾਂ ਕਰਕੇ ਵੀਰੇ ਯਾਰ ਮੈਨੂੰ ਪਿਆਰ ਮਿਲਿਆ। ਅਤੇ ਬਾਕੀ ਜਿਹੜਾ ਵੀਰ ਜੀ ਮੇਰਾ ਅਸਲੀ ਨਾਮ ਬਣਿਆ ਵੀਰੇ, ਉਹ ਮੇਰਾ ਵੀਰ ਮੇਰਾ ਬਾਲੀਵੁੱਡ ਫਿਲਮ ਜੋ ਸੋਨਾਕਸ਼ੀ ਸਿਨਹਾ ਵਾਲਾ ਬਾਦਸ਼ਾਹ ਨਾਲ ਕਰੀ ਹੈ ਨਾ, ਯਾਨੀ ਕਬੱਡੀ ਵਾਲੇ ਵੀਰੇ ਮੈਨੂੰ ਕਈ ਪਲੇਅਰ ਨੇ ਕਿਹਾ ਕਿ ਸੁੱਖੇ ਤੂੰ ਕਰਮ ਵਾਲਾ, ਤੂੰ ਬਾਲੀਵੁੱਡ ਫਿਲਮ 'ਚ ਆ ਰਿਹਾ। ਕਹਿੰਦਾ ਸੋਨਾਕਸ਼ੀ ਸਿਨਹਾ ਦਾ ਤੁਹਾਨੂੰ ਫੋਨ ਆਇਆ ਸੀ ਬਾਲੀਵੁੱਡ ਵੱਲੋਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਮੰਨਦੇ ਹੋ ਇਹ ਚੀਜ਼ ਨੂੰ? ਨਹੀਂ ਵੀਰ ਜੀ ਦੇਖੋ, ਫੋਨ ਤਾਂ ਉਹਨਾਂ ਦਾ ਸੀਗਾ ਜਿਹੜੇ ਉਹਨਾਂ ਡਾਇਰੈਕਟਰ ਨੇ, ਜਿਹੜੇ ਮੇਨ ਉਹਨਾਂ ਦੇ ਫਿਲਮ ਵਾਲੇ ਨੇ, ਉਹਨਾਂ ਦਾ ਫੋਨ ਆਇਆ, ਯਾਨੀ ਸੋਨਾਕਸ਼ੀ ਨੇ ਮੇਰੇ ਨਾਲ ਗੱਲਬਾਤ ਕਰੀ, ਬਹੁਤ ਇੱਜ਼ਤਮਾਨ ਮੈਨੂੰ ਖੜੇ ਨੂੰ ਕਹਿੰਦੇ ਆ ਬੈਠ ਜਾਓ, ਬਹੁਤ ਇੱਜ਼ਤਮਾਨ, ਯਾਨੀ ਸੋਨਾਕਸ਼ੀ ਨੇ ਦੇਖਿਆ। ਇੱਥੋਂ ਫਿਰ ਇੱਥੋਂ ਕਿਵੇਂ ਗਏ? ਇੱਥੋਂ ਬਾਈ ਜੀ ਆਪਣਾ ਬੁਲਟ ਚੱਕਿਆ ਸਿੱਧਾ ਏਅਰਪੋਰਟ 'ਤੇ ਪਹੁੰਚਿਆ ਜੀ, ਮੈਨੂੰ ਪਤਾ ਬੁਲਟ ਲੱਗੀ ਏਅਰਪੋਰਟ 'ਤੇ ਚਲੇ ਗਏ? ਹਾਂ, ਕਿਉਂਕਿ ਫਿਰ ਮੇਰੇ ਗੱਡੀ ਹੈਂਡ 'ਚ ਮੇਰਾ ਭਰਾ ਬੁਲਟ ਮੈਂ ਖੜਾਇਆ ਵੀਰੇ ਏਅਰਪੋਰਟ 'ਤੇ, ਮੈਂ ਜਾ ਵੀਰੇ ਮੈਨੂੰ ਪਤਾ ਨਹੀਂ ਸੀ ਵੀ ਯਾਰ, ਮੈਨੂੰ ਐਂ ਲੱਗੇ ਵੀ ਯਾਰ ਮੈਂ ਫਟਾਫਟ ਗਿਆ ਏਅਰਪੋਰਟ 'ਤੇ, ਮੈਂ ਕਿਤੇ ਲੇਟ ਨਾ ਜਾਵਾਂ, ਕਿਤੇ ਜਹਾਜ਼ ਲੰਘ ਨਾ ਜਾਵੇ, ਹੈ ਨਾ, ਕਿਉਂਕਿ ਮੈਨੂੰ ਕਿਤੇ ਜਹਾਜ਼ 'ਚ ਬੈਠਾ ਨਹੀਂ ਵੀਰੇ, ਮੈਂ ਕਦੇ ਜਹਾਜ਼ ਦੇ ਵਿੱਚ ਮੈਨੂੰ ਪਤਾ ਨਹੀਂ ਜਹਾਜ਼ 'ਚ ਕਿਵੇਂ, ਮੈਨੂੰ ਇੰਨੀ ਭੁੱਖ ਲੱਗੀ ਸੀ ਵੀਰੇ, ਮੈਂ ਭਰਾ ਆਪਣੇ ਕੇਲੇ ਲੈ ਗਿਆ, ਮੇਰੇ ਕੇਲੇ ਵੀ ਖਰਾਬ ਹੋ ਗਏ, ਮੇਰੇ ਤੋਂ ਮਤਲਬ ਕੇਲੇ ਦਬ ਦੁਬ ਗਏ, ਅਤੇ ਜਹਾਜ਼ 'ਚ ਕੁੜੀ ਮੈਨੂੰ ਪੁੱਛੇ ਵੀ ਆਪਣੇ ਕਿਆ ਖਾਣਾ, ਮੈਨੂੰ ਵੀਰੇ ਸਮਝਣਾ ਵੀ ਕੀ ਕਹਿੰਦੀ ਹੈ ਨਾ ਉਹ, ਯਾਨੀ ਕਿ ਸਾਰਾ ਕੁਛ ਟਿਕਟ ਦੇ ਵਿੱਚ ਮੇਰਾ ਸੀਗਾ, ਖਾਣ ਪੀਣ ਜੋ ਮਰਜ਼ੀ ਮੈਂ ਕਰਾਂ ਨਾ ਵੀ, ਫਿਰ ਮੈਨੂੰ ਇੱਕ ਦੱਸਿਆ ਭਰਾ ਨੇ, ਕਹਿੰਦਾ ਸੁੱਖੇ ਵੀਰੇ ਤੁਸੀਂ ਹੈ ਨਾ ਜੋ ਮਰਜ਼ੀ ਖਾਓ, ਤੁਹਾਡਾ ਟਿਕਟ ਉੱਪਰ ਲਿਖਿਆ, ਫਿਰ ਮੈਨੂੰ ਸਾਰਾ ਕੁਛ ਜਹਾਜ਼ 'ਚ ਖਾਣ ਨੂੰ ਮਿਲਿਆ, ਜਦੋਂ ਜਹਾਜ਼ 'ਚ ਬੈਠਾ ਵੀ ਯਾਨੀ ਵੀਰੇ ਮੈਨੂੰ ਐਂ ਨਾ ਲੱਗੇ, ਮੈਂ ਕਿਹਾ ਕਬੱਡੀ ਹੈ ਤੂੰ ਜਿਉਂਦੀ ਰਹਿ, ਮੈਂ ਕਿਹਾ ਤੇਰੇ ਕਰਕੇ ਮੈਂ ਕਿਹਾ ਸੁੱਖਾ ਬਾਉਂਸਰ ਬਣਿਆ, ਆਹ ਫਿਲਮ 'ਚ ਆਇਆ, ਲੋਕਾਂ ਨੇ ਫੋਟੋਆਂ ਵਾਇਰਲ ਕਰੀਆਂ, ਸਾਰਾ ਕੁਛ ਤੇਰੇ ਕਰਕੇ ਹੀ ਹੋ ਰਿਹਾ, ਮੈਂ ਜਹਾਜ਼ 'ਚ ਬੈਠਾ ਵੀ ਤੈਂ ਹੀ ਮੈਨੂੰ ਬਿਠਾਇਆ, ਮੈਂ ਤਾਂ ਇੱਕ ਰੂੜੀਆਂ 'ਤੇ ਫਿਰਨ ਵਾਲਾ ਇਨਸਾਨ ਸੀਗਾ ਵੀ। ਧੰਨਵਾਦ। ਜਾਂ ਸੋਨਾਕਸ਼ੀ ਸਿਨਹਾ ਨੂੰ ਜਾ ਕੇ ਬਾਲੀਵੁੱਡ 'ਚ ਮਿਲੇ ਤਾਂ ਕਿੱਦਾਂ ਦੀ ਤੁਹਾਡੀ ਆਪਣੇ ਚਿਹਰੇ 'ਤੇ ਸਮਾਈਲ ਸੀ, ਕਿੱਦਾਂ ਤੁਹਾਨੂੰ ਫੀਲਿੰਗ ਲੱਗੀ? ਉਹ ਵੀਰੇ ਯਾਰ ਮੇਰਾ ਭਰਾ ਬਣ ਗਿਆ, ਮੈਨੂੰ ਤਾਂ ਜਦੋਂ ਰੱਖਿਆ ਉਹਨਾਂ ਨੂੰ ਹੋਟਲ ਦੇ ਵਿੱਚ, ਉੱਥੇ ਮੈਨੂੰ ਥੋੜ੍ਹਾ ਡਰ ਲੱਗ ਕਰ ਲੈਣ, ਮੈਂ ਕਿਹਾ ਮੈਨੂੰ ਕੁਛ ਹੋ ਗਿਆ, ਮੈਂ ਕਿਹਾ ਮੈਨੂੰ ਕੌਣ ਦੇਖੂ ਏਡੇ ਵੱਡੇ ਹੋਟਲ 'ਚ, ਮੈਨੂੰ ਨੀਂਦ ਨਾ ਆਵੇ ਰਾਤ ਨੂੰ, ਤਾਂ ਯਾਨੀ ਕਿ ਵੀਰੇ ਯਾਰ ਹਰੇਕ ਸੋਨਾਕਸ਼ੀ ਵਰਗੀ ਬੱਸ ਮੇਰੇ ਲਈ ਤਿਆਰ, ਉਹਨੂੰ ਕੱਪੜੇ ਕੁੱਪੜੇ ਰੈਡੀ, ਮੈਨੂੰ ਹਰੇਕ ਇੱਜ਼ਤ ਮਾਣ ਬਖਸ਼ਿਆ, ਉਹ ਕਹਿੰਦਾ ਤੂੰ ਜਿਵੇਂ ਸੋਨਾਕਸ਼ੀ ਆ ਉਵੇਂ ਸੁੱਖਾ ਪਾਉਂਦਾ ਸਾਡੇ ਲਈ, ਕਹਿੰਦਾ ਮਤਲਬ ਸਾਨੂੰ ਇਹ ਨਹੀਂ ਤੂੰ ਸਾਡੀ ਫਿਲਮ 'ਚ ਆ ਰਿਹਾ, ਐਡਾ ਬੜਾ ਹੀਰੋ ਆ ਪੰਜਾਬ ਦਾ, ਤੈਨੂੰ ਦੇਖ ਕੇ ਚੁਣਿਆ ਸੀ, ਕਹਿੰਦਾ ਬਹੁਤ ਤੇਰਾ ਨਾਮ ਹੈ, ਤੈਨੂੰ ਬਹੁਤ ਲੋਕ ਪਿਆਰ ਕਰਦੇ ਨੇ, ਕਿਉਂਕਿ ਵੀਰ ਜੀ ਬਹੁਤ ਇੱਜ਼ਤ ਮਾਣ, ਰੋਟੀ ਮੇਰੇ ਨਾਲ ਖਾਧੀ ਸੋਨਾਕਸ਼ੀ ਉਹਨਾਂ ਨੇ, ਬਾਦਸ਼ਾਹ ਨੇ ਰੋਟੀ ਮੇਰੇ ਨਾਲ ਖਾਧੀ, ਮੈਂ ਵੀ ਰੋਟੀ ਖਾਧੀ, ਬਹੁਤ ਬਾਈ ਜੀ ਇੱਜ਼ਤ ਮਾਣ ਮਿਲਿਆ ਉਹ ਫਿਲਮ ਕਰਕੇ, ਬਾਈ ਜੀ ਮੇਰਾ ਬਹੁਤ ਮੇਰਾ ਪਿਆਰ ਮਿਲਿਆ ਲੋਕਾਂ ਦਾ, ਮੈਨੂੰ ਬਹੁਤ ਮਤਲਬ ਮੇਰਾ ਜੀ ਜਾਣੀ ਹਰੇਕ ਨੂੰ ਪਤਾ ਲੱਗ ਗਿਆ ਸੁੱਖਾ ਬਾਉਂਸਰ ਕੌਣ ਹੈ ਜੀ ਮਤਲਬ। ਜਿਮ ਦੇ ਵਿੱਚ ਕਈ ਮੈਂ ਦੇਖਿਆ ਵੀ ਨੌਜਵਾਨ ਜਿਹੜੇ ਸਟੀਰੋਇਡ ਦੀ ਵਰਤੋਂ ਜ਼ਰੂਰ ਕਰਦੇ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਮੈਸੇਜ ਆ? ਕਈ ਕਰਦੇ ਆ, ਕਈ ਨਹੀਂ ਕਰਦੇ? ਹਾਂਜੀ ਹਾਂਜੀ ਵੀਰੇ, ਮੇਰਾ ਭਰਾ ਬਣ ਕੇ ਚਲੋ ਵੀਰੇ, ਕਈ ਭਰਾ ਕਰਦੇ, ਉਹਨਾਂ ਨੂੰ ਪਤਾ ਹੋਣੀ ਕਿ ਅਨਪੜ੍ਹ ਹੁੰਦੇ ਨੇ, ਕਈ ਕਰਕੇ ਬਾਅਦ 'ਚੋਂ ਗਲਤੀਆਂ ਫਿਰ ਕਹਿੰਦੇ ਆਹ ਹੋ ਗਿਆ ਨਾ, ਜਾਣੀ ਮੈਂ ਇਹ ਗੱਲ ਕਹਿੰਦਾ ਮੇਰਾ ਭਰਾ ਜਿੰਨਾ ਕੁ ਪਹਿਲਾਂ ਖੁਰਾਕ ਤੋਂ ਕੰਮ ਲੈਣਾ ਨਾ, ਖੁਰਾਕ ਤੋਂ ਲਓ, ਜੇ ਦੇਖਿਆ ਆਪਾਂ ਕੋਈ ਹਾਈ ਲੈਵਲ ਦੀ ਗੇਮ ਕਰਨੀ ਆ, ਫਿਰ ਕਿਸੇ ਡਾਕਟਰ ਤੋਂ ਮਾੜੀ ਮੋਟੀ ਸਲਾਹ ਲੈ ਕੇ ਕਰੋ ਜੇ ਕਰਨਾ ਵੀ ਮਾੜਾ ਮੋਟਾ, ਪਰ ਮੈਂ ਤਾਂ ਕਹਿੰਦਾ ਵੀ ਨਾ ਹੀ ਕਰੋ ਮੇਰਾ ਵੀਰ ਬਣ ਗਿਆ ਨਾ, ਵਧੀਆ ਬਹੁਤ ਛੇਤੀ ਸਰੀਰ ਆਪਣਾ ਬਣਾਉਣ ਦੇ ਚੱਕਰ 'ਚ ਨੇ ਵੀ ਵਧੀਆ, ਮੇਰਾ ਭਰਾ ਬਣ ਕੇ ਖੁਰਾਕ ਖਾਓ ਯਾਰ, ਜਦੋਂ ਵੀਰ ਜੀ ਇੰਨੀ ਖੁਰਾਕ ਖਾਣੀ, ਮੈਂ ਤੁਹਾਨੂੰ ਜਿਹੜੀ ਖੁਰਾਕ ਗਿਣਾ ਤੀ, ਜਦੋਂ ਬੰਦੇ ਨੇ ਇੰਨੀ ਖੁਰਾਕ ਖਾਣੀ ਬੰਦਾ ਤਾਂ ਪਾਟਣ ਦੇ ਆਉਂਦਾ, ਜਦੋਂ ਬੰਦੇ ਨੇ ਖੁਰਾਕ ਹੀ ਨਹੀਂ ਖਾਣੀ, ਸਮਾਨ ਹੈ ਹੋਰ ਤਾਂ ਕੰਮ ਕਰਨਾ, ਫਿਰ ਤਾਂ ਆਪਾਂ ਦੇਖੋ ਹੁਣ ਸਵੇਰ ਤੋਂ ਬੰਦੇ ਨੇ ਬਦਾਮ ਖਾਣੇ, ਦੁੱਧ ਪੀਣਾ, ਬ੍ਰੈਡ, ਫਿਰ ਦਲੀਆ, ਫਿਰ ਓਟਸ, ਆਂਡੇ, ਤੁਹਾਡੇ ਦੁੱਧ ਕਰਦਾ ਜੀ, ਫਰੂਟ, ਦੁਪਹਿਰ ਨੂੰ ਚੌਲ, ਰੋਟੀ, ਸਬਜ਼ੀ, ਦਹੀਂ, ਫਿਰ ਉਸ ਤੋਂ ਬਾਅਦ ਜੋ ਫਿਰ ਦੁਪਹਿਰੇ 3 ਵਜੇ ਦੁੱਧ, ਫਿਰ ਜਿੰਮ ਤੋਂ ਬਾਅਦ ਕੇਲੇ, ਸੇਬ, ਜਿੰਮ ਲਾ ਕੇ ਫਿਰ ਪ੍ਰੋਟੀਨ, ਫਿਰ ਆਂਡੇ, ਫਿਰ ਚਿਕਨ, ਫਿਰ ਰੋਟੀ, ਫਿਰ ਦੁੱਧ ਰਾਤ ਨੂੰ ਪੈਣ ਲੱਗੇ, ਇੰਨੀ ਖੁਰਾਕ ਬੰਦਾ ਖਾ ਕੇ ਤਾਂ ਬੰਦਾ ਤਗੜਾ ਝੋਟੇ ਵਰਗਾ ਹੋ ਜੂਗਾ ਜੀ ਬੰਦਾ ਖਾਵੇ। ਸਟੀਰਾਇਡ ਫਿਰ ਤੁਸੀਂ ਗਲਤ ਮੰਨਦੇ ਹੋ ਵੀ ਯੂਜ਼ ਨਹੀਂ ਕਰਨਾ ਚਾਹੀਦਾ? ਮੇਰਾ ਭਰਾ ਬਣ ਕੇ ਵੀਰੇ ਕਿਤੇ ਕਿਤੇ ਫਰਕ ਪਾਉਂਦਾ ਨਾ, ਕਈ ਵਾਰ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਮਤਲਬ ਹਰੇਕ ਚੀਜ਼ 'ਤੇ ਨੁਕਸ ਪੈਂਦਾ ਜੀ, ਤੁਹਾਨੂੰ ਮੈਂ ਜੋ ਉਹਦਾ ਨਾ ਜਿਹੜੀ ਪ੍ਰੋਟੀਨ ਆ ਵੀਰੇ, ਇਹ ਇੱਕ ਮੇਰਾ ਭਰਾ ਬਣ ਕੇ ਨਾ, ਇਹ ਪ੍ਰੋਟੀਨ ਇੱਕ ਲੇਡੀਜ਼ ਵੀ ਖਾ ਸਕਦੀ ਹੈ, ਇਹਦਾ ਕੋਈ ਨੁਕਸਾਨ ਨਹੀਂ ਮੇਰਾ ਵੀਰ ਨਾ, ਜਿਹੜੇ ਪ੍ਰੋਟੀਨ ਬਾਹਰੋਂ ਵਧੀਆ ਬ੍ਰੈਂਡ ਤਿਆਰ ਕਰਦੇ ਨੇ, ਚਲੋ ਆਪਣੇ ਪੰਜਾਬ 'ਚ ਤਾਂ ਖੈਰ ਗੋਲੀਆਂ ਗੂਲੀਆਂ ਪਾ ਕੇ ਗਲਤ ਕੰਮ ਕਰਦੇ ਨੇ। ਤੁਸੀਂ ਕੋਈ ਪ੍ਰੋਡਕਟ ਯੂਜ ਕਰਦੇ ਹੋ? ਹਾਂ ਵੀਰੇ, ਉਹ ਪਿਆ ਇੰਟਰਨੈਸ਼ਨਲ ਦਾ ਪ੍ਰੋਟੀਨ ਪਈ ਮੇਰਾ ਜਿਹੜਾ, ਬਾਹਰੋਂ ਆਇਆ ਹੋਣਾ।
हाँ जी वीरे, मेरा सुपना मेरा भरा बन के कहा मैंने भरावान ने दो दिन कहा वीरे यार भी तुम असी एक पिंड के कुछ पिंड के बाहर जिम खोल दी गए भी जेडे सारे पिंड के मुंडे मांडे जवाक तू चंगे राह पा सके। मैं तो क्या मैं भीरे यार तुम मेरा भरा बन के जो करोगे तो मैं थोड़े नाल खड़ा वीरे, जिन्हें मैं जवाक बचा सदा वो मैं थोड़े लिए खड़ा, हरेक में मैं चंगे रस्ते पाऊँगा भी जे को पिंड के कितने लगे जिम वजिए दी खोल के मैं माड़ी मोटी वधिया तो और घट्टो घट मेरे आले दुआले 20-40-50 पिंड ने भी मेरे को मेहनत लाने आया करेंगे, होर पिंड तो आया करेंगे रहन माड़ा मोटा हो भी मतलब बच्चे चंगे रहा पै जाएंगे जे आ काम हो जाए जिम जुम खोले जो माड़ी मोटी वधिया और मेरे पिंड लवे दवे। मैं कहना भरावान जे मेरे भरा सुन रहे NRI भरा जे आ कृपा हो जाए मेरा भरा थोड़ा सारे का बड़ा धन्यवाद भी जिम खोले जो माड़ी मोटी भी जिन्हें पिंड के मुंडे ने मैं सबनों ट्रेनिंग दे सकता वधिया ना चंगे रहा पा सकता। बाकी भी थोड़ा जिम्मे चंगा लगे भरावान भी मेरी आ बेनती मेरा भरा प्रवान बहुत वही पहचान आ सुखे की दुनिया के बनी हुई ऑस्ट्रेलिया दे विच सिख गेम्स जिहड़े खेडां चल रही ने कितना कितने थोनू भी कॉल फोन आया किसी प्रमोटर का जां किसी प्लेयर का भी सुखे नूं ऑस्ट्रेलिया जिहड़ा खेडां नूं सद्या जावे जरूर। हाँ जी हाँ जी भरे कहते ने मेरा भरा बन के भी ए तेरा लवा देने वीजा तू अपने भेज पासपोर्ट पता नहीं अगला दिलों कौन कह रहा जी अपना भरा है एक हैप्पी मुंडा जी वो कहता भी मतलब भाई यानी कि जो अगला जो अगले बुला ना तो अगला फिर कुछ कह दल हो बाकी कै बहुत बहुत बंद ने कहा भीरे पर भीरे यार मगा जे कोई है ना जो दिलों कहूगा फिर तो आप जावे भी पर मैं दिलों नहीं कहता कोई पूरा भी हाँ यार सुखे न बुलाइए मतलब शायद बाकी चल लव जू मेरे भरावान जे बाबे ने चाहिया तो जरूर आस्ट्रेलिया भी पहुँचा मिलेंगे भरावान सारे कबड्डी कप वाले जिन्हें भरा बैठे बाहर मेरिया भैन जिन्हें मेरे भरा छोड़े बच्चे उन्होंने मिलेंगे जो बाबा जी ने चाहिया। बाकी जो दिन फिर तुम मैं बहुत प्यार किया असी मेहर करते हैं भी सुखे का बीजा जोड़ा जल्दी लग जाए। एक सुखे थोड़ा भरा हों जिन्हों तुम भरा मानते सतनाम खटड़ा बहुत व्डा नाम से वह भी बॉडी बिल्डर के हमेशा ही सानू जिहड़ा छड गया उहदियां यादां हमेशा साडे नाल ने थोड़ी आखिरी मुलाकात उहदे नाल कद दी लास्ट पल थोड़े उहदे नाल कद जिहड़े बीते सीगे ते थोनू जद पता लग्या भी सतनाम खट्टड़े दी अचानक मौत हो चुकी आ थोनू सच आ गया सी जां नहीं आ गया सी ते किन्ना टाइम तुसीं लास्ट टाइम पलां दे विच उहदे नाल कित्थे इकट्ठे सी? ਵੀਰੇ ਉਹ ਨਾ ਮੇਰਾ ਭਰਾ ਲੋਕਡਾਊਨ 'ਚ ਵੀਰਾਂ ਨਾਲ ਚਲੋ ਪੂਰਾ ਆਇਆ ਮੈਂ ਨਾ ਆਪਣੇ ਦੋਸਤ ਦੇ ਘਰ ਜਿੰਮ ਲਾ ਰਿਹਾ ਸੀਗਾ ਅਸੀਂ ਸਮਾਨ ਰੱਖੇ ਘਰ ਅਤੇ ਅਸੀਂ ਮੈਨੂੰ ਨਾ ਮੈਂ ਡੰਬਲ ਵੀਰੇ ਲਾ ਕੇ ਰੱਖਿਆ ਮੈਨੂੰ ਫੋਨ ਆਇਆ ਯਾਰ ਕਹਿੰਦਾ ਸਤਨਾਮ ਕਹਿੰਦਾ ਇੱਦਾਂ ਵੀ ਮਤਲਬ ਵੀ ਕਹਿੰਦੇ ਪੂਰਾ ਹੋ ਗਿਆ ਭਾਈ ਮੈਂ ਸੋਚਿਆ ਮੈਂ ਕਿਹਾ ਬੰਦਾ ਮਜ਼ਾਕ ਦੇ ਲੈ ਕਰ ਰਿਹਾ ਮੈਂ ਕਿਹਾ ਬੰਦੇ ਨੂੰ ਸ਼ਰਮ ਨਹੀਂ ਆਈ ਪੂਰਾ ਇੱਕਦਮ ਬੰਦੇ ਨੂੰ ਅਚਾਨਕ ਹੋ ਜਾਂਦਾ ਵੀ ਯਾਰ ਨਹੀਂ ਇੱਦਾਂ ਨਹੀਂ ਹੋ ਸਕਦਾ ਆਪਣਾ ਭਰਾ ਮੈਨੂੰ ਦੂਜਾ ਫੋਨ ਆ ਵੀਰੇ ਤੀਜਾ ਆ ਮੇਰੇ ਵੀਰੇ ਮੈਨੂੰ ਚੱਕਰ ਆਉਣ ਲੱਗ ਗਿਆ ਮੇਰਾ ਦਿਲ ਘਬਰਾਉਣ ਲੱਗ ਗਿਆ ਮੇਰਾ ਮੈਂ ਕਿਹਾ ਯਾਰ ਮਾਲਕਾ ਇਹ ਕੀ ਹੋ ਗਿਆ ਮੈਂ ਕਿਹਾ ਵਿਚਾਰਾ ਇਹਦਾ ਆਪਾਂ ਹੁਣ ਥੋੜ੍ਹੇ ਦਿਨ ਪਹਿਲਾਂ ਮੈਂ ਘਰ ਆਇਆ ਸੀਗਾ ਕਹਿੰਦਾ ਬਾਈ ਰੋਟੀ ਖਾਣੀ ਕਹਿੰਦਾ ਪਰੌਂਠੇ ਬਣਾ ਲਓ ਕਹਿੰਦਾ ਆਪਾਂ ਖਾ ਲਾਂਗੇ ਮੈਂ ਵੀਰੇ ਆ ਜਾ ਬਾਈ ਉਰੇ ਜਾਣੀ ਕਿ ਵੀਰੇ ਯਾਰ ਮੇਰਾ ਭਾਈ ਬਣ ਕੇ ਵੈਸੇ ਯਾਰ ਵੀਰੇ ਬਹੁਤ ਧੋਖਾ ਹੈ ਵਿਚਾਰਾ ਨਾ ਵਿਚਾਰਾ ਯਾਰ ਜ਼ਿੰਦਗੀ ਵਿਚਾਰਾ ਆਇਆ ਤਗੜਾ ਹੋਇਆ ਵਿਚਾਰਾ ਚਲਾ ਗਿਆ ਨਾ ਮਤਲਬ ਨਾ ਵਿਚਾਰਾ ਕੋਈ ਵਿਆਹ ਨਾ ਜਵਾਕ ਨਾ ਬੱਚੇ ਹੈ ਨਾ ਮਤਲਬ ਜ਼ਿੰਦਗੀ 'ਚ ਇੱਕ ਆਇਆ ਤਗੜਾ ਚਲਾ ਗਿਆ ਮਤਲਬ ਕੋਈ ਸਮਝ ਨਹੀਂ ਆਈ ਕਹਾਣੀ ਵੀਰੇ ਭਾਣੇ ਨੇ ਪਰਮਾਤਮਾ ਨੇ ਮੰਨਣੇ ਪੈਂਦੇ ਮੇਰਾ ਭਰਾ ਬਣ ਕੇ ਨਾ ਇੱਕ ਚਲੋ ਵੀਰੇ ਹੁੰਦਾ ਇੱਕ ਬੱਚੇ ਹੁੰਦੇ ਨੇ ਇੱਕ ਯਾਦਗਰੀ ਜਵਾਕ ਜਿਹਾ ਹੁੰਦਾ ਚਲੋ ਬੰਦਾ ਇੱਕ ਚਲੋ ਛੱਡ ਜਾਂਦਾ ਇੱਕ ਚਲੋ ਚੀਜ਼ਾਂ ਹੁੰਦੀਆਂ ਵੀਰੇ ਹੁਣ ਮੇਰਾ ਭਰਾ ਬਣ ਕੇ ਵੀ ਦੁੱਖ ਬਹੁਤ ਜ਼ਿਆਦਾ ਲੱਗਿਆ ਵੀਰੇ ਇੰਨਾ ਕੁ ਦੁੱਖ ਲੱਗਿਆ ਕਿ ਵੀ ਹੁਣ ਉਹਦੇ ਪਿੰਡੋਂ ਲੰਘਦੇ ਥੋੜ੍ਹਾ ਦੇ ਚੇਤੇ ਆਉਂਦਾ ਵੀ ਸਤਨਾਮ ਮਤਲਬ ਇੱਦਾਂ ਵੀ ਬਹੁਤ ਨਹੀਂ ਵੀਰੇ ਘੈਂਟ ਸੀ ਬੰਦਾ ਮੇਰਾ ਭਰਾ ਮੈਨੂੰ ਕਲਕੱਤੇ ਗਿਆ ਸੀ ਵੀਰੇ ਵਧੀਆ ਵਿਚਾਰਾ ਆਪਣੇ ਨਾਲ ਵਿਚਾਰਾ ਰਿਹਾ ਘਰੇ ਵੀ ਦੋ ਤਿੰਨ ਵਾਰੀ ਆਇਆ ਅਤੇ ਬੈਠਾ ਬੈਠਾ ਰੋਟੀ ਰੋਟੀ ਪਾਣੀ ਖਾਧਾ ਕਦੇ ਐਂ ਨਹੀਂ ਮੈਟਰ ਵੀ ਸੌਖਾ ਵੀ ਤਗੜਾ ਮੇਰੇ ਨਾਮ ਸੌਖੇ ਦਾ ਵੱਡਾ ਵੀ ਕੋਈ ਅਗਲਾ ਸੋਚਦਾ ਵੀ ਯਾਰ ਮੈਨੂੰ ਕੋਈ ਚੀਜ਼ ਕੁਛ ਖਿਲਾਉਣ ਆ ਦੇਣ ਇੱਕ ਅੱਜ ਕੱਲ੍ਹ ਚੱਲਦਾ ਹੈ ਵੀਰੇ ਬਿਲਕੁਲ ਜੀ ਮੇਰਾ ਭਰਾ ਕਿਉਂਕਿ ਮੇਰੇ ਵੀ ਮੇਰੇ ਮੰਮੀ ਡੈਡੀ ਸਮਝਾਉਂਦੇ ਨੇ ਕਹਿੰਦਾ ਵੀ ਕਿੱਥੋਂ ਬਾਹਰੋਂ ਘੱਟ ਖਾਇਆ ਕਰ ਮੈਂ ਕਿਹਾ ਮੈਨੂੰ ਪਿਆਰ ਲੋਕ ਬੜਾ ਕਰਦੇ ਨੇ ਮੈਂ ਕਿਹਾ ਸ਼ਾਇਦ ਮੇਰੇ ਇੰਨਾ ਮਾੜਾ ਕੋਈ ਸੋਚੂਗਾ ਨਹੀਂ ਮੈਨੂੰ ਇੰਨਾ ਪਤਾ ਵੀ ਮੇਰੇ ਲਈ ਆਹ ਚੀਜ਼ ਕੋਈ ਸੋਚੂਗਾ ਨਹੀਂ ਵੀ ਸੁੱਖੇ ਨੇ ਕਿਤੇ ਨੇ ਇੰਨੀ ਮਿਹਨਤ ਕਰੀ ਆ ਪਰ ਵੀਰੇ ਉਹਦਾ ਜਿਹੜਾ ਕਦੇ ਵੀ ਉਹਨੇ ਸੋਚਿਆ ਨਹੀਂ ਵੀ ਯਾਰ ਵੀ ਕਦੇ ਸੁੱਖੇ ਆਲੂ ਪਰੌਂਠੇ ਬਣਾ ਲਿਓ ਖਾਵਾਂਗੇ ਮੈਂ ਕਿਹਾ ਵੀਰੇ ਆ ਜਾ ਆਪਾਂ ਵੀਰੇ ਮੇਰਾ ਭਰਾ ਬਣ ਕੇ ਉਹ ਬਾਬਾ ਨਾਨਕ ਦੇਖਦਾ ਵੀਰੇ ਅੱਜ ਤੱਕ ਪਰਮਾਤਮਾ ਨਾਲ ਕਿੱਦਾਂ ਮਾੜਾ ਕਰਾਵੇ ਨਾ ਵੀਰੇ ਕਰਾਂਗੇ ਪਰਮਾਤਮਾ ਸੱਚੇ ਪਾਤਸ਼ਾਹ ਨੇ ਨਾ ਇੱਜ਼ਤ ਮਾਣ ਸ਼ੌਹਰਤ ਪਿਆਰ ਬਖਸ਼ਿਆ ਵੀਰੇ ਯਾਰ ਇਹਦਾ ਕੋਈ ਕਰਮ ਵਾਲਾ ਖੱਟਦਾ ਵੀਰੇ ਸੁੱਖਾ ਮੈਂ ਦੇਖਿਆ ਵੀ ਕਈ ਗੀਤਾਂ ਦੇ ਵਿੱਚ ਵੀ ਜਿਹੜੀ ਆਪਣੀ ਉਹਨੇ ਪਰਫਾਰਮੈਂਸ ਦਿੱਤੀ ਆ ਮਾਡਲਿੰਗ ਕਰੀ ਆ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਸੁੱਖਾ ਨਜ਼ਰ ਆ ਸਕਦਾ? ਹਾਂਜੀ ਹਾਂਜੀ ਵੀਰੇ ਮੇਰਾ ਭਰਾ ਬਣ ਕੇ ਆ ਇੱਕ ਗਾਣਾ ਥੋੜ੍ਹੇ ਦਿਨ ਪਹਿਲਾਂ ਆਇਆ ਵੀਰੇ ਸਟਰਗਲ ਗਾਣਾ ਬੜੇ ਬੜਾ ਵਧੀਆ ਭਰਾ ਨੇ ਗਾਣਾ ਕਰਿਆ ਮੁੰਡਾ ਹੁਸਨ ਗਾ ਇਹ ਬਹੁਤ ਸੋਹਣਾ ਗਾਣਾ ਕਰਿਆ ਬਾਈ ਜੀ ਬਹੁਤ ਲੋਕਾਂ ਦਾ ਪਿਆਰ ਬੜੇ ਭਰਾਵਾਂ ਨੇ ਬਾਹਰੋਂ ਵੀ ਰੀਲਾਂ ਪਾਈਆਂ ਕਹਿ ਸੁੱਖੇ ਬਾਈ ਗਾਣਾ ਬੜਾ ਘੈਂਟ ਹੈ ਕਹਿੰਦਾ ਜਦੋਂ ਤੇਰਾ ਸਾਈਕਲ ਪੈਂਚਰ ਹੁੰਦਾ ਮੈਂ ਕਿਹਾ ਵੀਰੇ ਸੱਚੀਆਂ ਗੱਲਾਂ ਨੇ ਮੈਂ ਜਦੋਂ ਸਾਈਕਲ ਦੇ ਕਵਾੜ ਲੱਦਿਆ ਹੋਣਾ ਨਾ ਵੀਰੇ ਜਦੋਂ ਸਾਈਕਲ ਦਾ ਇੱਕ ਵਾਰੀ ਟਾਇਰ ਪਾੜ ਜਾਣਾ ਤਾਂ ਮੇਰੀ ਚੱਪਲਾਂ ਵੀ ਟੁੱਟ ਜਾਂਦੀ ਚੱਪਲਾਂ ਵੀ ਚੱਪਲਾਂ ਵੀ ਚੱਕ ਕੇ ਨਾ ਮੈਂ ਝੋਲੀ ਦੂਰ ਰੱਖ ਕੇ ਨਾ ਮੈਂ ਨੰਗੀ ਪੈਰੀ ਸਾਈਕਲ ਖਿੱਚ ਕੇ ਲੈ ਕੇ ਆਇਆ ਮਤਲਬ ਵੀ ਜਦੋਂ ਸਾਈਕਲ ਦੇ ਉੱਪਰ ਐਨ ਕਵਾੜ ਲੱਦਿਆ ਹੋਣਾ ਤਾਂ ਮੈਨੂੰ ਐਂ ਹੁੰਦਾ ਯਾਰ ਵੀ ਕਵਾੜ ਫਟਾਫਟ ਘਰ ਪਹੁੰਚਾਂ ਆਪਣੀ ਡਾਇਟ ਖਾਵਾਂ ਵੀ ਇਹਨੂੰ ਸਮਾਨ ਵੇਚ ਕੇ ਫਿਰ ਮੈਂ ਜਿੰਮ ਜਾਣਾ ਮੈਨੂੰ ਜਿੰਮ ਦਾ ਬੜਾ ਸ਼ੌਂਕ ਸੀ ਮੈਂ ਲੇਟ ਹੋਇਆ ਮਤਲਬ ਸੁੱਖੇ ਨੂੰ ਹੁਣ ਕਿਸੇ ਦਾ ਆਫਰ ਆਇਆ ਕਿਸੇ ਸਿੰਗਰ ਦਾ ਕੋਈ ਸੌਂਗ ਲਈ ਜਾਂ
ਨਹੀਂ ਵੀਰੇ ਹਾਲੇ ਤਾਂ ਮੇਰਾ ਭਰਾ ਬਣ ਕੇ ਕੋਈ ਵੀਰੇ ਆਇਆ ਨਹੀਂ ਬ੍ਰਦਰ ਤੈਨੂੰ ਮੰਗਾ ਮੇਰਾ ਭਰਾ ਚਲੋ ਹੁਣ ਬਾਕੀ ਬਾਬਾ ਜੀ ਦੀ ਕਿਰਪਾ ਵੀਰੇ ਯਾਰ ਮਨ ਖੁਸ਼ ਆ ਵੀਰੇ ਕੋਈ ਨਾ ਸਿੰਗਰ ਨਹੀਂ ਲੈਂਦੇ ਨਾ ਤਾਂ ਮੇਰਾ ਮਨ ਬੜਾ ਖੁਸ਼ ਆ ਮੈਨੂੰ ਲੋਕ ਹੀ ਇੰਨਾ ਪਿਆਰ ਕਰਦੇ ਤੋਂ ਵੀਰੇ ਪਿਆਰ ਹੀ ਲੋਕ ਇੰਨਾ ਕਹਿੰਦਾ ਬਸ ਆਪਾਂ ਗਾਣਿਆਂ ਤੋਂ ਕੀ ਲੈਣਾ ਬਾਕੀ ਜੇ ਕਿਸੇ ਨੇ ਭਰਾ ਧੰਨਵਾਦ ਜੇ ਕਹਿਣਗੇ ਆਪਾਂ ਗਾਣੇ ਜ਼ਰੂਰ ਕੰਮ ਕਰਾਂਗੇ ਬਾਕੀ ਆਪਣਾ ਮਨ ਵੀਰੇ ਬੜਾ ਖੁਸ਼ ਆ ਵੀ ਪੰਜਾਬੀਆਂ ਵੱਲੋਂ ਇੰਨਾ ਇੱਜ਼ਤ ਮਾਣ ਆਪਾਂ ਨੂੰ ਦੇ ਰਹੇ ਨੇ ਸਭ ਤੋਂ ਕਰੀਬੀ ਦੋਸਤ ਕਿਹੜਾ ਜਿਹਨੂੰ ਬਹੁਤ ਤੁਹਾਡਾ ਹਰ ਇੱਕ ਦਾ ਪਿਆਰ ਹੁੰਦਾ ਵੀ ਮੇਰਾ ਭਰਾ ਇਹ ਮੇਰਾ ਦੋਸਤ ਆ ਸਭ ਤੋਂ ਕਰੀਬੀ ਦੋਸਤ ਤੁਹਾਡੇ ਕਿਹੜਾ ਅੱਜ ਤੋਂ ਵੀਰੇ ਯਾਰ ਜਿਹੜੇ ਮੇਰੇ ਦੋਨੇ ਮੁੰਡੇ ਨੇ ਮੈਂ ਇਹ ਮੇਰਾ ਭਰਾ ਬਣ ਗਿਆ ਮੇਰੇ ਆੜੀਓ ਨੇ ਯਾਰ ਜਾਨੀ ਕਿ ਨਾ ਇਹ ਯਾਰ ਬਹੁਤ ਪਿਆਰ ਹੈ ਵੀਰੇ ਮੇਰੇ ਨਾਲ ਯਾਰ ਮੇਰੇ ਜਦੋਂ ਜਦੋਂ ਜਾਣਾ ਗੱਡੀ 'ਚ ਮੇਰਾ ਮੂੰਹ ਐਂ ਚੁੰਮਦੇ ਨੇ ਜਦੋਂ ਮੈਂ ਆਉਣਾ ਫਿਰ ਚੁੰਮਦੇ ਨੇ ਮੈਂ ਕਿਹਾ ਯਾਰ ਤੁਸੀਂ ਇੰਨਾ ਮੈਨੂੰ ਪਿਆਰ ਕਰਦੇ ਚਲੋ ਵੀਰੇ ਯਾਰ ਜਦੋਂ ਮੈਂ ਰਾਤ ਨੂੰ 12 ਵਜੇ ਆਵਾਂ ਨਾ ਮੇਰਾ ਭਰਾ ਮੈਨੂੰ ਪੁੱਛੀ ਜਾਣ ਬੜੀ ਕਿੱਥੇ ਆ ਗਿਆ ਤੁਸੀਂ ਸੋਚੋ ਯਾਰ ਪਤਾ ਇੰਨਾ ਸੁੱਖੇ ਦੀ ਸੋਚ ਕੀ ਆ ਵੀ ਆਪਣੇ ਬੇਟਿਆਂ ਨੂੰ ਕਿੱਥੇ ਕਿਹੜੇ ਮੁਕਾਮ 'ਤੇ ਪਹੁੰਚਾਉਣਾ ਜਾਂ ਬਾਹਰ ਭੇਜਣਾ ਜਾਂ ਬਾਡੀ ਬਿਲਡਰ ਬਣਾਉਣਾ ਜਾਂ ਕੋਈ ਕਬੱਡੀ ਦਾ ਪਲੇਅਰ ਬਣਾਉਣਾ ਜਾਂ ਕੋਈ ਫੁੱਟਬਾਲ ਦਾ ਪਲੇਅਰ ਬਣਾਉਣਾ ਦੇਖੋ ਵੀਰ ਜੀ ਮੇਰਾ ਭਰਾ ਬਣ ਗਿਆ ਨਾ ਆਪਾਂ ਦੇਖੋ ਤੁਹਾਨੂੰ ਪਤਾ ਆਪਣਾ ਕੋਈ ਰੁਜ਼ਗਾਰ ਜੋੜਿਆ ਨਹੀਂ ਪੱਕਾ ਨਾ ਚਲੋ ਕੋਈ ਨੌਕਰੀ ਵਾਲਾ ਕੋਈ ਕੁਛ ਵੀ ਇੱਦਾਂ ਚਲੋ ਮੇਰੇ ਦੋ ਮੁੰਡੇ ਮੇਰਾ ਪਰਮਾਤਮਾ ਕਰੇ ਚਲੋ ਇਹਨਾਂ ਨੂੰ ਇੱਕ ਨੂੰ ਪੜ੍ਹਾ ਕੇ ਵੀਰੇ ਚਲੋ ਇੱਕ ਨੂੰ ਖਿਲਾ ਲਾਂਗੇ ਵੀ ਇੱਕ ਨੂੰ ਮੇਰੀ ਚੁਆਇਸ ਵੀ ਭਲਵਾਨੀ ਜਾਂ ਕਬੱਡੀ ਕਰਾਵਾਂਗੇ ਜੇ ਇੱਕ ਬਾਹਰ ਚਲਾ ਗਿਆ ਵੀ ਉਹਨੂੰ ਸਪੋਰਟ ਮਿਲ ਜੂ ਭਰਾ ਨੂੰ ਕਿਉਂਕਿ ਜਿਹੜਾ ਹੁਣ ਮੈਂ ਪਹਿਲਾਂ ਕੰਮ ਕਰ ਲਿਆ ਚਲੋ ਇਹ ਥੋੜ੍ਹੀ ਕਰ ਲੈਣਗੇ ਜਿਵੇਂ ਮੈਂ ਰੂੜੀਆਂ ਤੱਕ ਪਹੁੰਚ ਚੁੱਕਿਆ ਭਾਂਡਿਆਂ ਤੱਕ ਹੁਣ ਇਹਨਾਂ ਥੋੜ੍ਹੀ ਜਿਹਾ ਕਰਾਉਣਾ ਵਿਚਾਰੇ ਹੈ ਨਾ ਤੁਹਾਨੂੰ ਪਤਾ ਹੁਣ ਬੰਦਾ ਵੀ ਇੱਕ ਭਰਾ ਚਲੋ ਬਾਹਰ ਜਾਂਦਾ ਤਾਂ ਇੱਕ ਗੇਮ ਕਰ ਸਕਦਾ ਮਤਲਬ ਵੀ ਹਾਂ ਯਾਰ ਮੈਨੂੰ ਭਰਾ ਦੀ ਸਪੋਰਟ ਹੈਗੀ ਮਤਲਬ ਗੇਮ ਹੈ ਨਾ ਵੀ ਇੱਦਾਂ ਚੁਆਇਸ ਹੈ ਵੀ ਬਾਕੀ ਜੇ ਪੜ੍ਹ ਗਏ ਤਾਂ ਕੀ ਤਾਂ ਪਰਮਾਤਮਾ ਨੂੰ ਕੋਈ ਨੌਕਰੀ ਮਿਲ ਜੇ ਬਾਕੀ ਵਧੀਆ ਪੜ੍ਹ ਰਹੇ ਮੇਰੇ ਸਰਕਾਰੀ ਸਕੂਲ 'ਚ ਚੰਗੇ ਬੰਦੇ ਵਧੀਆ ਸਾਊ ਨੇ ਬਹੁਤ ਵਧੀਆ ਜੀ ਸੁੱਖ ਲੋਕਡਾਊਨ ਦੇ ਵਿੱਚ ਬਿਲਕੁਲ ਜਿਹੜਾ ਆਲਮੋਸਟਲੀ ਸਭ ਕੁਝ ਬੰਦ ਹੋ ਗਿਆ ਸੀ ਫਿਰ ਉੱਦਾਂ ਕਰਕੇ ਇੱਦਾਂ ਮਿਹਨਤ ਲਾਉਂਦੀ ਘਰੇ ਇਹ ਕਿੱਦਾਂ ਟਾਈਮ ਲੰਘਦਾ ਸੀ ਬਸ ਵੀਰੇ ਮੇਰਾ ਭਰਾ ਯਾਰ ਤੁਹਾਨੂੰ ਪਤਾ ਵੀਰੇ ਯਾਰ ਪਤਾ ਨਹੀਂ ਬਸ ਪਰਮਾਤਮਾ ਦੀ ਕਿਰਪਾ ਸੀ ਚਲੋ ਮਾੜਾ ਮੋਟਾ ਵੀਰੇ ਯਾਰ ਲੰਘੀ ਜਾਂਦਾ ਟਾਈਮ ਪਾਸ ਨਹੀਂ ਕਿ ਵੀ ਚਲੋ ਇੱਕ ਦੋ ਕਿ ਵਿਚਾਰੇ ਦੋ ਦਿਨ ਭਰਾ ਨੇ ਉਹਨਾਂ ਵਿਚਾਰੇ ਮਾੜੀ ਮੋਟੀ ਸਪੋਰਟ ਕਰੀ ਸੀ ਭਰਾਵਾਂ ਨੇ ਚਲੋ ਜਾਂਦੇ ਰਹੋ ਮੇਰਾ ਵੀਰ ਧੰਨਵਾਦ ਭਰਾਵਾਂ ਦਾ ਅਤੇ ਬਾਕੀ ਵੀਰੇ ਡਾਇਟ ਮਾੜੀ ਚਲੋ ਥੋੜ੍ਹੀ ਲਿਮਿਟ ਜੀ ਖਾ ਰਹੇ ਸੀ ਘੱਟ ਜਾਇਜ਼ ਜੀ ਤੁਹਾਨੂੰ ਪਤਾ ਕੋਈ ਬਾਹਲੀ ਕਿਉਂਕਿ ਟੂਰਨਾਮੈਂਟ ਵੀ ਆਫ ਸੀਗੇ ਸਾਰਾ ਕੁਛ ਬੰਦ ਸੀ ਗੇਮਾਂ ਕੋਈ ਹੈ ਨਹੀਂ ਸੀਗੀਆਂ ਫਿਰ ਮੈਂ ਕਿਹਾ ਇੰਨੀ ਖੁਰਾਕ ਘੱਟ ਜਾਣੀ ਕਿ ਤੁਰ ਹੀ ਜਾਂਦਾ ਜੀ ਬਸ ਰੱਬ ਦੀ ਕਿਰਪਾ ਨਾਲ ਮਤਲਬ ਰੁੜੀ ਗਿਆ ਕੰਮ ਵੀਰੇ ਯਾਰ ਪਤਾ ਲੱਗਿਆ ਮੇਰਾ ਭਰਾ ਪਤਾ ਨਹੀਂ ਲੱਗਿਆ ਕਿਰਪਾ ਰਹੀ ਮਾਲਕ ਦੀ ਵੀਰੇ ਸੁੱਖ ਜਾਂਦੇ ਜਾਂਦੇ ਜਿਹੜੀ ਸਾਡੀ ਜਵਾਨੀ ਆ ਕਿਤੇ ਨਾ ਕਿਤੇ ਨਸ਼ਿਆਂ ਦੇ ਵਿੱਚ ਫਸ ਕੇ ਰਹਿ ਗਈ ਆ ਜਾਂ ਜਿੰਮ ਜਿਹੜੇ ਜਾਂਦੇ ਨੇ ਜਲਦੀ ਸਰੀਰ ਬਣਾਉਣ ਦੇ ਚੱਕਰ ਦੇ ਵਿੱਚ ਨੇ ਜਾਂ ਜਿਹੜੇ ਨਹੀਂ ਜਾਂਦੇ ਵੀ ਕਿੱਦਾਂ ਆਪਣੇ ਸਰੀਰ ਨੂੰ ਸਾਂਭ ਕੇ ਰੱਖਣ ਜਾਂਦੇ ਉਹਨਾਂ ਨੂੰ ਆਪਣਾ ਇੱਕ ਮੈਸੇਜ ਆਪਣੇ ਵੱਲੋਂ ਜ਼ਰੂਰ ਜਿਹੜਾ ਦੇ ਆਪਣਾ ਤਾਂ ਵੀਰੇ ਯਾਰ ਮੇਰਾ ਭਰਾ ਬਣ ਕੇ ਆਪਣੇ ਦਾ ਕਈ ਯਾਰ ਅੱਜ ਕੱਲ੍ਹ ਵੀਰੇ ਇੱਕ ਤਾਂ ਮੇਰਾ ਭਰਾ ਇੱਕ ਤਾਂ ਵੀਰੇ ਸਾਰੇ ਆਪਣੇ ਜਿਹੜੇ ਭਰਾ ਨੇ ਇੱਕ ਤਾਂ ਆਸ਼ਕੀ ਬਹੁਤ ਡੁੱਬ ਗਏ ਦੂਜੀ ਗੱਲ ਉਹਨਾਂ ਨੇ ਵਿੱਚ ਸੱਚੀ ਗੱਲ ਕਹਿੰਦਾ ਵੀਰੇ ਦੇਖੋ ਆਪਾਂ ਮੇਰੇ ਮੈਨੂੰ ਝੂਠ ਮਾਰਦੀ ਅਤੇ ਦੂਜੀ ਮੇਰਾ ਭਰਾ ਨਸ਼ੇ ਨੇ ਰੋੜਤੀ ਵੀਰੇ ਜਿਹੜੇ ਰਹਿੰਦੇ ਨੇ ਜਿਹੜੇ ਨਸ਼ੇ ਜਿਹੜੇ ਚੰਗੇ ਨੇ ਉਹ ਆਸ਼ਕੀ ਡੁੱਬ ਗਏ ਜਿਹੜੇ ਚੰਗੇ ਅਲੋ ਕਈ ਤਾਂ ਆਪਣੇ ਮਾਂ ਬਾਪ ਨੂੰ ਭੁੱਲ ਗਏ ਆ ਸਾਰੇ ਹੈ ਨਾ ਆਸ਼ਕੀ ਦੇ ਚੱਕਰ ਦੇ ਵਿੱਚ ਨਸ਼ੇ ਦੇ ਚੱਕਰ 'ਚ ਅਤੇ ਜਿਹੜੇ ਮਾੜੇ ਮੋਟੇ ਚੰਗੇ ਨੇ ਉਹ ਲੋਕਾਂ ਨੇ ਬਾਹਰ ਕੱਢਦੇ ਮਤਲਬ ਯਾਨੀ ਕਿ ਮੇਰਾ ਭਰਾ ਬਣ ਕੇ ਮੈਂ ਇਹ ਕਹਿੰਦਾ ਮੇਰਾ ਭਾਈ ਬਣ ਕੇ ਹੈ ਨਾ ਸਾਰੇ ਯਾਰ ਵੀ ਵੀਰਾ ਬਣ ਗਏ ਵੀ ਹਰੇਕ ਚੀਜ਼ ਨੂੰ ਲਿਮਿਟ ਰੱਖੋ ਹੈ ਨਾ ਚਲੋ ਜੇ ਕੋਈ ਚੀਜ਼ ਬਣੀ ਹੈ ਵੀ ਮਿਹਨਤ ਕਰੋ ਆਪਣੇ ਮਾਂ ਬਾਪ ਨੂੰ ਪਿਆਰ ਕਰੋ ਵਧੀਆ ਮੇਰਾ ਭਰਾ ਹੈ ਨਾ ਆਪਣਾ ਪੰਜਾਬ ਨੂੰ ਸਹੀ ਬਣਾ ਕੇ ਰੱਖੋ ਹੈ ਨਾ ਨਸ਼ਾ ਤੋਂ ਦੂਰ ਹੋ ਮੇਰਾ ਭਰਾ ਜ਼ਿੰਦਗੀ ਦੇਖੋ ਇਹ ਵਾਰ ਵਾਰ ਨਹੀਂ ਮਿਲਦੀ ਇੱਕ ਵਾਰ ਮਿਲਦੀ ਆ ਕੁਛ ਬਣ ਕਹਿੰਦੇ ਸੌਖੇ ਵਾਂਗ ਬਣਨਾ ਹੈ ਨਾ ਦੇਖ ਵੀਰੇ ਬਣ ਤਾਂ ਹੋਣਾ ਜੇ ਆਪਾਂ ਕੁਛ ਕਰਾਂਗੇ ਘਰ ਬਹਿ ਕੇ ਨਹੀਂ ਹੋਣਾ ਸੌਖਾ ਬੌਂਸਰ ਬਣਨਾ ਨਾ ਗੱਲ ਹੈ ਮੇਰਾ ਭਰਾ ਬਣ ਕੇ ਮੈਂ ਤਾਂ ਬਿਲਕੁਲ ਜੀ ਦੇਖੋ ਵਧੀਆ ਮੇਰਾ ਵੀਰ ਬਣ ਕੇ ਸਾਰੇ ਜਿੰਨੇ ਮੇਰੇ ਭਰਾ ਸੁਣਦੇ ਨੇ ਵੀ ਵਧੀਆ ਮੇਰਾ ਵੀਰ ਆਪਣੇ ਮਾਂ ਬਾਪ ਦੀ ਇੱਜ਼ਤ ਕਰੋ ਵੀਰੇ ਮਾਂ ਬਾਪ ਵੀਰੇ ਮੇਰਾ ਭਰਾ ਬਣ ਕੇ ਇਹਦਾ ਵੀਰੇ ਯਾਰ ਬਹੁਤ ਕਰਮ ਵਾਲੇ ਜਿਹਨੂੰ ਮਾਂ ਬਾਪ ਬਣਾ ਇੰਨਾ ਸਤਿਕਾਰ ਵੀਰੇ ਉਹ ਜਦੋਂ ਚੁੱਲ੍ਹੇ 'ਤੇ ਮਾਂ ਨੇ ਰੋਟੀ ਖਵਾਈ ਨਾ ਉਹ ਦਿਨ ਚੇਤੇ ਆਉਂਦਾ ਮੇਰਾ ਭਰਾ ਕੇ ਵੀਰੀ ਮਾਂ ਬਾਪ ਨੂੰ ਅਸੀਂ ਕਿਵੇਂ ਭੁੱਲ ਜੀ ਯਾਰ ਅਤੇ ਬਾਕੀ ਮੇਰਾ ਵੀਰ ਹੈ ਨਾ ਸਾਰੇ ਭਰਾ ਵਧੀਆ ਮਿਹਨਤ ਕਰੋ ਮੇਰਾ ਵੀਰ ਹੈ ਨਾ ਨਸ਼ੇ ਪੱਤੇ ਮੇਰਾ ਭਰਾ ਨਾ ਕਰੋ ਵੀਰਾ ਬਣ ਕੇ ਜ਼ਿੰਦਗੀ ਵੀਰੇ ਇੱਕ ਵਾਰ ਮਿਲਦੀ ਅਨਮੋਲ ਹੀਰਾ ਅਤੇ ਵਧੀਆ ਨਾਮ ਬਣਾਓ ਮਿਹਨਤ ਕਰੋ ਮੇਰਾ ਭਰਾ ਅਤੇ ਇਹੀ ਕਹਿੰਦਾ ਬਾਕੀ ਮੇਰਾ ਭਰਾ ਸਾਰਿਆਂ ਨੂੰ ਪਰਮਾਤਮਾ ਖੁਸ਼ ਰੱਖੇ ਅਤੇ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਜੀ ਇਹ ਸੀਗੇ ਸਾਡੇ ਨਾਲ ਅੱਜ ਸੁੱਖਾ ਬੌਂਸਰ ਜਿਹੜਾ ਗਰੀਬੀ ਨੂੰ ਢਾ ਕੇ ਉਹਦੀ ਹਿੱਕ 'ਤੇ ਬੈਠਣ ਵਾਲਾ ਕਿ ਜਿਵੇਂ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ ਇੱਦਾਂ ਸੁੱਖੇ ਦੀ ਜਿਹੜੀ ਗੁੱਡੀ ਚੜ੍ਹੀ ਆ ਸਾਡਾ ਪੰਜਾਬ ਕੈਨੇਡਾ ਟੀ ਵੀ ਚੈਨਲ ਵੱਲੋਂ ਦਿਓ ਜਾਜਤ ਜੱਸੇ ਬਰਮਾਲੀਪੁਰ ਨੂੰ ਅਸੀਂ ਹੋਰ ਕਿਸੇ ਸ਼ਖਸੀਅਤ ਨੂੰ ਤੁਹਾਡੇ ਨਾਲ ਰੂਬਰੂ ਜ਼ਰੂਰ ਕਰਵਾਵਾਂਗੇ ਉਨ੍ਹਾਂ ਟਾਈਮ ਦੇ ਲਈ ਸਤਿ ਸ਼੍ਰੀ ਅਕਾਲ ਜੀ।